माई रेडियो 580 AM सुन रहे सारे श्रोतियां दा निघा स्वागत करदे आं जी प्रोग्राम ट्यूजडे विद ट्रकर्स दे विच। मैं थोड़ी होस्ट जस कमल हाजिर हो चुकी हाँ जी अज का प्रोग्राम लैके थोड़े सारे दे लई ते मेरे वालों सारे ही श्रोतियां नू बहुत ही प्यार भरी सत श्री अकाल। उम्मीद है तुसी सब बहुत वधिया हैगे हो, इंजॉय कर रहे हो अज का दिन। ते ट्यूजडे विद ट्रकर्स की गल करदे आं हुण। ट्यूजडे विद ट्रकर्स आपां साडे जिहड़े ट्रकर वीर भरा भैणां हैगियां ने उहनां नू इनवाइट करदे आं, उहनां दे एक्सपीरियंसिस बारे गल करदे आं कि हाँ जी ये इंडस्ट्री उहनां दे लई किहो जिही हैगी है, इंडस्ट्री दे विच जदों तों ओह आए हैगे ने किवें महसूस कर रहे ने। सो अपने एक्सपीरियंसिस सांझे करन दे लई अज साडे नाल एडमिंटन तों ही साडे एक गैसट अज हाजिर हैगे ने प्रभदीप जी, उन्हां दा स्वागत करदे हां। सत श्री अकाल प्रभदीप जी, की हाल चाल है? सत श्री अकाल जी, तुहाडा की हाल चाल है? बस फर्स्ट क्लास जी। होर दिन किहो जिहा है अज तुहाडा चल रहा? दिन वधिया चल रहा जी, कम तो आया मैं डायरेक्ट। हां जी, 8-9 घंटे लाए अज मैं लोकल ही। सो हजे पूरी फील च हैगे हो ट्रकिंग वाली? नहीं, हुण तां थोड़ा रिलैक्स करके आया सी घरे, पर हां जी फील तो है गई, और हमेशा रही रहा अपना काम ही इको। राइट राइट राइट। सो किन्ने साल हो गए प्रभदीप तुहानू इस इंडस्ट्री दे विच? इंडस्ट्री दे विच तां काफी टाइम हो गया। पहला मैं मैकेनिक दा काम करदा हुंदा सी, लूप वगैरह दा। ड्राइविंग करदे नूं मैनूं 6 साल हो गया। इंडस्ट्री दे विच बेसिकली छोटे हुंदे तों फैमिली दे नाल ही इंडस्ट्री दे विच ही। ओके। जिद्दां मेरे चाचा जी ने उहनां दी आपदी ट्रकिंग कंपनी सी, फिर उहदे नाल काम कुम करवाउंदा रहिंदा सी शुरू तों ही। सो कहण नूं फिर इंडस्ट्री तां छोटे हुंदे तों ही आ। किन्ने साल मतलब इत्थे मूव कीते, किन्ने साल होए हैगे ने तुहानू, एंड किद्दां मतलब इस इंडस्ट्री दे नाल पाला पिया तुहाडा? जरूर जरूर। अच्छा, सो मेरे चाचा जी ने वो आए सी कनेडा पहला। ओके। उन्होंने फिर सानू लिया सी बाद साडी फैमिली नू। ठीक है। ते मैं आया हुआ वा 2006 दा। सो उस शुरू तो ट्रकिंग ही करदे आ, उहनां दा ओह काम सीगा। तो उहदे नाल फिर आपां वी ओह जिही पढ़दे पुढ़दे वी रहिंदे सी नाल, माड़े मोटे यार्ड वगैरह च काम कराउंदे रहिंदे हुंदे सी। ओके। ते इह किसे ने सलाह दित्ती सी या बाई चॉइस तुसीं सोचा कि नहीं मैं वी ट्रकिंग फील्ड च जाणा? मैनूं लगदा मेरे कोल ऑप्शन नहीं सी जी कोई होर। ओके। हाँ जी, पढ़ाई तो कीती नहीं मैं, ते जिहड़ा काम आउंदा सीगा माड़ा मोटा फिर उहदे विच ही गां दी गां वड़दे गए। बाकी जो जिस चीज च इंटरेस्ट हैगा ते जिहड़ी चीज देखी आसे पासे पता है किवें चलदियां हैगियां ने चीजां, ते उहदे विच ही जाणा चाहीदा। बाकी मैं साडे लिसनर्स नूं ये जरूर दसना चाहांगी कि प्रभदीप हुणा दा अपना यूट्यूब चैनल भी हैगा, प्रभदीप हुणी इंस्टाग्राम दे उत्ते भी बहुत एक्टिव हैगे ने मैं कहांगी, क्योंकि ट्रांसपोर्ट एक्सपर्ट्स करके भी तुहाडा एक चैनल जिहड़ा हैगा तुसीं अलग तो रन करदे हो पेज अपना। हाँ जी, उहदे उत्ते मैं तुहाडियां प्रभदीप वीडियोज़ देख रही सी जिहदे उत्ते तुसीं मैनशन कीता हैगा यूनिटी नूं लैके। हाँ जी, हाँ जी। कि ट्रकिंग इंडस्ट्री की जे गल करिए तो यूनिटी जिहड़ी हैगी है बहुत घट दिखती है साडे लोकां दे विच। सो इहदे बारे तुहाडा की कहना? हाँ जी, सो ट्रकिंग इंडस्ट्री की गल इदा कि जो मैं ट्रांसपोर्ट एक्सपर्ट शुरू की थी, उदो मैं आपका काम करता सी, ट्रक मैं आपदे चलाउंदा सीगा। ते उदो प्रॉब्लम यह पई कि जो मैं काम करना शुरू किया उदो मैं वीडियो भी गल्लां करदा हुंदा खुल के, ते प्राइसिस बहुत कंपैटिटिव ने। पहला मैनूं समझ सी कि लोडा दे रेट वधिया नहीं मिलदे, ते पर फिर भी मैं पंगा लाई लिया, फिर भी मैं काम शुरू कर लिया। पर असल दे विच जदों जाके विच देखिया तां पता लगा कि वाकिया प्राइस बहुत कंपैटिटिव ने। ट्रकिंग इंडस्ट्री, ट्रकिंग बिजनेस एज अ स्मॉल बिजनेस ओनर सर्वाइव करना बहुत हार्ड हो जाता है। ते उदों आपां गल शुरू कीती सी करनी इस चीज़ की कि जेकर यूनिटी होवेगी, जेकर सारे जिहड़ियां छोटे छोटे ट्रकिंग कंपनीज ने ये डिसाइड कर लैणगे आपां इस रेट तों घट काम नहीं करना, कुछ भी डेडिकेटेड होवे, ते फिर मेरे उदों मन च आउंदा हुंदा सी कि फिर हो सकदा कि आप थोड़ा जिहा हालात जिहड़े वधिया होण ट्रकिंग इंडस्ट्री दे। सो यह मेरा उदो मोटिव सी जदों मैं चीज़ शुरू की सी। कुछ हद तक वो चीज़ फिर मैं छड्ड भी दित्ती, क्योंकि मैंने रियलाइज किया कि हरेक बंदा जित्थों तक मैनूं लगता है कि हरेक बंदे नूं अपनी दौड़ तक ही मतलब है ज्यादातर। विच कुछ लोग होणगे जिहड़े रल के चलना चाहुंदे होणगे, पर ज्यादातर क्योंकि तुसीं मान लो जे दो बंदे इकट्ठे वधिया तरीके नाल चलना चाहुंदे हो, तीन जणे, फिर पंज जणे तुहानूं उदां दे मिल जाणे जिन्हां नाल तुहाडे रेट कट करके तुहाडा काम तुहाडे तों लै आना। तो वो चक्कर दे विच मैनूं समझ लगी कि यह चीज़ इदां नहीं हो सकती, यह जिहड़ी इंडस्ट्री जिद्दां दी हो गई है उहनूं आपां मैनूं लगदा नहीं कि बदल सकदे आ। हाँ, पर आपां कोशिश करते रहना चाहिए, मैंने भी लगता जिदा हम इतने गल की इदा गल थोड़ी बहुत जारी रखा, शायद कितना कितने कोई ना कोई असर हो जाए ओवर टाइम, पर इस चीज़ टाइम भी काफी लगेगा। मैंने ये भी गल की समझ लगी, तो काला पै गया मैं, पर हम मैं समझ लग गई नहीं काले पैण लिया। सो फिर मैं ट्रक चलाने बंद करते आपके। हाँ जी, मैं सिर्फ सीधी ड्राइवरी करता, कल्ली ड्राइविंग करता है। ओके, ऑल राइट। ते इहदे पिछे कारण की लगता तुहानू, जिहड़ा तुसीं कहा कि कॉम्पीटिशन बहुत एक वध गया है? एक तो यह भी है कि हुण बहुत ज्यादा लोग मूव भी कर रहे ने, एंड बहुत सारे लोगों की चोण हुंदी है कि हाँ जी सब तो पहली प्रेफरेंस जिहड़ी है हुंदी कि ठीक है जी एजुकेशन बैकग्राउंड जिहड़ा है ज्यादा देखण की लोड़ नहीं इहदे विच, है ना, ट्रेनिंग करो तो उस तो बाद तुसीं ज्वाइन कर सकते हो, अपना लाइसेंस लो तुसीं ज्वाइन कर सकते हो। सो यही कारण हैगा या कोई होर भी कारण हैगे ने कि कॉम्पीटिशन बहुत ज्यादा वध रहा हैगा इस इंडस्ट्री दे विच हुण? हाँ जी, मैं यह समझदा कि कारण इहो ही है जिहड़ा
ਜਿਹੜਾ ਤੁਸੀਂ ਹੁਣ ਦੱਸਿਆ ਕਿ ਇਹ ਬੈਰੀਅਰ ਟੂ ਐਂਟਰੀ ਬਹੁਤ ਥੋੜੀ ਹੈ ਜੀ ਕਿ ਤੁਹਾਨੂੰ ਸਿਰਫ ਇੱਕ ਟਰੱਕ ਡਰਾਈਵਿੰਗ ਲਾਇਸੈਂਸ ਚਾਹੀਦਾ ਆ ਤੇ ਟਰੱਕ ਦੀ ਫਾਈਨੈਂਸ ਕਰਕੇ ਤੁਸੀਂ ਇੱਕ ਟਰੱਕਿੰਗ ਬਿਜ਼ਨਸ ਓਨਰ ਬਣ ਜਾਂਦੇ ਹੋ ਕੋਈ ਇਹਦੇ ਕੁਛ ਔਖਾ ਨਹੀਂ ਹੈਗਾ ਐਕਚੁਅਲੀ ਜਦੋਂ ਤੁਸੀਂ ਵਿੱਚ ਪੈਂਦੇ ਹੋ ਤੁਹਾਨੂੰ ਸਿੱਖਣ ਨੂੰ ਹੋਰ ਕੁਛ ਮਿਲਦਾ ਕਿ ਅਸਲ ਵਿੱਚ ਇੰਨਾ ਸੌਖਾ ਨਹੀਂ ਕਿ ਤੁਸੀਂ ਬਿਜ਼ਨਸ ਓਨਰ ਬਣ ਗਏ ਕਿਉਂਕਿ ਐਂਡ ਆਫ ਦਾ ਡੇ ਟਰੱਕਿੰਗ ਕਰਦੇ ਹਾਂ ਆਪਾਂ ਕਹਿਣ ਆਏ ਸਾਰੇ ਮੇਨ ਮੋਟਿਵ ਸਾਡਾ ਇਹ ਹੋਗਾ ਕਿ ਆਪਾਂ ਪੈਸੇ ਕਮਾਉਣੇ ਚਾਹੁੰਦੇ ਹਾਂ ਮਨੀ ਮਨੀ ਵਧੀਆ ਬਣੇ ਸਾਡੀ ਤੇ ਸ਼ੌਂਕ ਵਾਲੇ ਵਿੱਚ ਦੁਨੀਆਂ ਬਹੁਤ ਘੱਟ ਆ ਜੇ ਤਾਂ ਸ਼ੌਂਕ ਨੂੰ ਕੰਮ ਸਾਰੇ ਕਰਦੇ ਹੁਣ ਫਿਰ ਤਾਂ ਸਾਰੇ ਰੇਟ ਵਧੀਆ ਰੱਖਣ ਦੀ ਕੋਸ਼ਿਸ਼ ਕਰਨ ਹਾਂਜੀ ਦੂਜੀ ਗੱਲ ਇਹ ਆਉਂਦੀ ਕਿ ਸ਼ੌਂਕ ਨੂੰ ਲੋਕ ਕੰਮ ਘੱਟ ਕਰਦੇ ਆ ਜ਼ਿਆਦਾਤਰ ਆਪਾਂ ਕੰਮ ਕਰਦੇ ਹਾਂ ਮੈਨੂੰ ਲੱਗਦਾ ਮੈਂ ਵੀ ਇਸ ਚੀਜ਼ ਦਾ ਗਿਲਟੀ ਹਾਂ ਕਿ ਆਪਾਂ ਕੰਮ ਜ਼ਿਆਦਾ ਪੈਸੇ ਨੂੰ ਹੀ ਕਰਦੇ ਹਾਂ ਆਹ ਚੀਜ਼ ਸੋ ਇੱਥੇ ਮੈਂ ਇਹ ਵੀ ਜ਼ਰੂਰ ਕਹਿਣਾ ਚਾਹਾਂਗੀ ਜਿੱਥੇ ਮੈਂ ਟ੍ਰੇਨਿੰਗ ਦਾ ਜ਼ਿਕਰ ਕਰ ਰਹੀ ਹਾਂ ਸਾਡੇ ਕਈ ਹੋਰ ਜਿਹੜੇ ਨੇ ਲਿਸਨਰਸ ਜਿਹੜੇ ਹੈਗੇ ਨੇ ਖਾਸ ਕਰਕੇ ਮੈਂ ਕਹਿ ਸਕਦੀ ਜਿਹੜੇ ਕਾਫੀ ਟਾਈਮ ਹੋ ਗਿਆ ਇਸ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਹਨਾ ਕਿ 20-25 ਸਾਲ ਦਾ ਐਕਸਪੀਰੀਅੰਸ ਆ ਉਹਨਾਂ ਦਾ ਟਰੱਕਿੰਗ ਇੰਡਸਟਰੀ ਦੇ ਵਿੱਚ ਉਹਨਾਂ ਦਾ ਕਹਿਣਾ ਇਹ ਹੈਗਾ ਕਿ ਜਦੋਂ ਨਵੀਂ ਜਨਰੇਸ਼ਨ ਹੁਣ ਆ ਰਹੀ ਹੈ ਇਸ ਇੰਡਸਟਰੀ ਦੇ ਵਿੱਚ ਕਿਤੇ ਨਾ ਕਿਤੇ ਕਾਲੇ ਬਹੁਤ ਹੈਗੇ ਨੇ ਸਾਰੇ ਕਿ ਫਟਾਫਟ ਜਿਹੜਾ ਹੈਗਾ ਸਾਨੂੰ ਲਾਇਸੈਂਸ ਮਿਲ ਜਾਏ ਟ੍ਰੇਨਿੰਗ ਨਾ ਕਰਨੀ ਪਵੇ ਔਰ ਇਹੀ ਇੱਕ ਕਾਰਨ ਹੈਗਾ ਜਿਹਦੇ ਕਰਕੇ ਬਹੁਤ ਜ਼ਿਆਦਾ ਐਕਸੀਡੈਂਟਸ ਦੇਖਣ ਨੂੰ ਮਿਲਦੇ ਨੇ ਜਿਹਦੇ ਕਰਕੇ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੇ ਨੇ ਲੋਕ ਫੇਸ ਕਰਦੇ ਨੇ ਸੋ ਇਹਦੇ ਬਾਰੇ ਵੀ ਕੁਛ ਤੁਹਾਡੀ ਰਾਏ ਹੈਗੀ ਹੈ ਬਿਲਕੁਲ ਵੀ ਤੁਸੀਂ ਇਹੋ ਚੀਜ਼ ਦੇਖ ਲਓਗੇ ਆਪਾਂ ਆਉਂਦੇ ਕਿਸ ਚੀਜ਼ ਕਿਸ ਨਜ਼ਰੀਏ ਤੋਂ ਵਾ ਕੈਨੇਡਾ ਆਪਾਂ ਇਹੋ ਚੀਜ਼ ਸੋਚ ਕੇ ਆਉਂਦੇ ਨੇ ਕਿ ਉੱਥੇ ਕੁਛ ਡਿਫਰੈਂਟ ਆ ਤੇ ਉਹ ਇੰਡੀਆ ਆਪਾਂ ਇਹਦੀ ਨਾ ਸੋਚਦੀ ਕਿ ਆਪਾਂ ਨੂੰ ਇੱਦਾਂ ਲੱਗਦਾ ਕੈਨੇਡਾ ਜਾਂਦੇ ਕਿ ਸਾਡੇ ਬੜੇ ਪੈਸੇ ਬਣਨੇ ਸ਼ੁਰੂ ਹੋ ਜਾਣੇ ਤੇ ਉਹ ਜਿਹੜੀ ਉਹੜੀ ਲਾਸਟ ਦੇ ਵਿੱਚ ਆਪਾਂ ਬੇਸਿਕਲੀ ਆਉਂਦੇ ਹਾਂ ਪਰ ਉਹ ਆਪਾਂ ਨੂੰ ਫਟਾਫਟ ਹੁੰਦਾ ਕਿ ਬਹੁਤ ਸਾਰੇ ਪੈਸੇ ਸਾਨੂੰ ਬਹੁਤ ਜਲਦੀ ਬਣਨ ਲੱਗ ਪੈਣ ਤੇ ਟਰੱਕਿੰਗ ਉਸ ਚੀਜ਼ ਨੂੰ ਛੇਤੀ ਕਰਨ ਦਾ ਇੱਕ ਰਾਸਤਾ ਚਲੋ ਹੁਣ ਤਾਂ ਫਰਕ ਪੈ ਗਿਆ ਹੁਣ ਟਰੱਕ ਟ੍ਰੇਨਿੰਗ ਜਿਹੜੀ 2-3 ਮਹੀਨੇ ਲੱਗ ਜਾਂਦੇ ਆ ਪਹਿਲਾਂ ਤਾਂ ਇਹ ਵੀ ਨਹੀਂ ਸੀ ਇੱਦਾਂ ਵੀ ਨਹੀਂ ਸੀ ਹੁੰਦਾ ਪਹਿਲਾਂ ਤਾਂ ਬੰਦਾ 2 ਹਫ਼ਤਿਆਂ ਦੇ ਵਿੱਚ ਲਾਇਸੈਂਸ ਲੈ ਲੈਂਦਾ ਸੀ ਪੈਸੇ ਵੀ ਥੋੜੇ ਲੱਗਦੇ ਸੀ ਕਿਉਂ ਹੈ ਮਤਲਬ ਇਹ ਜਿਹੜਾ ਨਜ਼ਰੀਆ ਇਹ ਕਿਉਂ ਅੱਗੇ ਆ ਰਿਹਾ ਹੈਗਾ ਕਿ ਹੁਣ ਟ੍ਰੇਨਿੰਗ ਜਿਹੜੀ ਉਹ ਚੰਗੀ ਤਰ੍ਹਾਂ ਨਹੀਂ ਕੀਤੀ ਜਾਂਦੀ ਪਹਿਲਾਂ ਕੀਤੀ ਜਾਂਦੀ ਸੀ ਨਹੀਂ ਮੇਰੇ ਕਹਿਣਾ ਮਤਲਬ ਹੁਣ ਥੋੜੀ ਜਿਹੀ ਚੰਗੀ ਤਰ੍ਹਾਂ ਕੀਤੀ ਉਹਨਾਂ ਨੇ ਪਹਿਲਾਂ ਟਰੱਕ ਦਾ ਲਾਇਸੈਂਸ ਲੈਣਾ ਬਹੁਤ ਸੌਖਾ ਹੁੰਦਾ ਸੀ ਉਹੀ ਮੈਂ ਕਹਿ ਰਹੀ ਹਾਂ ਕਿਉਂਕਿ ਹੁਣ ਅਦਰ ਵੇ ਆਊਟ ਕਿਹਾ ਜਾ ਰਿਹਾ ਕਿ ਯੰਗਸਟਰਸ ਜਿਹੜੇ ਨੇ ਆ ਕੋਈ ਵੀ ਨਾਟ ਓਨਲੀ ਯੰਗਸਟਰਸ ਕੋਈ ਵੀ ਜੁਆਇਨ ਕਰਦਾ ਹੈਗਾ ਤਾਂ ਉਹਨਾਂ ਨੂੰ ਹੁੰਦਾ ਕਿ ਹੁਣ ਨਾ ਹੀ ਕਰਨੀ ਪਵੇ ਤਾਂ ਫਟਾਫਟ ਮਤਲਬ ਚੰਗੀ ਤਰ੍ਹਾਂ ਕਰਦੇ ਨਹੀਂ ਆ ਟ੍ਰੇਨਿੰਗ ਟ੍ਰੇਨਿੰਗ ਨਹੀਂ ਚੰਗੀ ਤਰ੍ਹਾਂ ਕਰਦੇ ਅੱਛਾ ਨਹੀਂ ਨਹੀਂ ਉਹ ਤਾਂ ਫਿਰ ਉਹ ਗੱਲ ਆ ਗਈ ਨਾ ਫਿਰ ਪੈਸੇ ਵਾਲੀ ਗੱਲ ਆ ਗਈ ਕਿ ਆਪਾਂ ਨੂੰ ਕੰਮ ਕਰਨ ਤੇ ਕੰਮ ਸਿੱਖਣ ਨਾਲ ਘੱਟ ਮਤਲਬ ਹੈ ਜੇਕਰ ਆਪਾਂ ਨੂੰ ਕੰਮ ਦੇ ਨਾਲ ਤੇ ਕੰਮ ਨੂੰ ਖੁਸ਼ੀ ਖੁਸ਼ੀ ਸ਼ੌਂਕ ਨਾਲ ਕੰਮ ਦਾ ਮਤਲਬ ਮਤਲਬ ਹੁੰਦਾ ਤੇ ਫਿਰ ਆਪਾਂ ਸਾਰੇ ਇੱਕੋ ਇੰਡਸਟਰੀ ਨੂੰ ਕਿਉਂ ਪੈਂਦੇ ਆਪਾਂ ਸਾਰੇ ਪੰਜਾਬੀ ਆ ਗਏ ਲਗਭਗ ਮੈਨੂੰ ਤਾਂ ਲੱਗਦਾ ਜਿਸ ਤੱਕ ਮੈਨੂੰ ਲੱਗਦਾ 60-70% ਪੰਜਾਬੀ ਆਪਾਂ ਟਰੱਕਿੰਗ ਨੂੰ ਆ ਕੇ ਪੈਂਦੇ ਹਾਂ ਆਪਾਂ ਵੀ ਉਹੀ ਚੀਜ਼ ਆ ਉਹਦਾ ਕਾਰਨ ਇਹੋ ਇੱਕ ਕਿ ਆਪਾਂ ਨੂੰ ਬਸ ਕੁਇਕ ਮਨੀ ਚਾਹੀਦੀ ਹੈ ਕੁਇਕ ਮਨੀ ਦਾ ਇੱਕ ਅੰਤ ਆ ਜਿਹੜੀ ਚੀਜ਼ ਆਪਾਂ ਸ਼ੌਂਕ ਨਾਲ ਨਹੀਂ ਕਰਦੇ ਜਿਹੜੀ ਚੀਜ਼ ਸਾਡੇ ਅੰਦਰੋਂ ਨਹੀਂ ਖੁਸ਼ੀ ਨਾਲ ਨਹੀਂ ਨਿਕਲਦੀ ਜਿਹੜੀ ਪੈਸੇ ਦੀ ਪੈਸੇ ਦੇ ਲਾਲਚ ਨੂੰ ਜਿਹੜਾ ਵੀ ਕੋਈ ਕੰਮ ਕਰਦੇ ਉਹਦਾ ਇੱਕ ਐਂਡ ਤਾਂ ਹੈ ਹੀ ਉਹ ਐਂਡ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਮੈਨੂੰ ਲੱਗਦਾ ਕਿ ਚਾਹੇ ਉਹ ਟਰੱਕਿੰਗ ਇੰਡਸਟਰੀ 'ਚ ਹੋ ਗਿਆ ਜਾਂ ਫਿਰ ਜਦੋਂ ਤੁਸੀਂ ਕਹਿੰਦੇ ਹੋ ਕੁਛ ਨਾ ਕੁਛ ਮਾੜਾ ਹੋ ਜਾਂਦਾ ਕਿਤੇ ਕਿਉਂਕਿ ਆਪਾਂ ਨੂੰ ਉਹਦੇ ਕੰਮ ਦੇ ਸਿੱਖਣ ਦਾ ਮਤਲਬ ਨਹੀਂ ਆਪਾਂ ਨੂੰ ਕੰਮ 'ਚ ਜਿਹੜੀ ਸਾਨੂੰ ਪੈਸੇ ਮਿਲਣੇ ਆ ਸਾਨੂੰ ਉਹਦਾ ਨਾਲ ਮਤਲਬ ਆ ਆ ਜੀ ਜਾਏ ਸੋ ਇਹ ਚੀਜ਼ ਤੁਹਾਨੂੰ ਕੀ ਲੱਗਦਾ ਕਿ ਮਾੜੀ ਕਿ ਪੈਸੇ ਦੇ ਨਾਲ ਨਹੀਂ ਹੋਣਾ ਚਾਹੀਦਾ ਇਹ ਰਿਲੇਸ਼ਨ ਕੰਮ ਦਾ ਇੱਦਾਂ ਦਾ ਮੈਨੂੰ ਲੱਗਦਾ ਥੋੜਾ ਜਿਹਾ ਸਾਨੂੰ ਘਟਾ ਦੇਣਾ ਚਾਹੀਦਾ ਮਤਲਬ ਕਿ ਹੁਣ ਉਹ ਤਾਂ ਆਬਵੀਅਸ ਜੀ ਗੱਲ ਇਹ ਤਾਂ ਚੀਜ਼ ਆਪਾਂ ਨਹੀਂ ਛੱਡ ਸਕਦੇ ਪੈਸਾ ਸਾਰਿਆਂ ਨੂੰ ਚਾਹੀਦਾ ਆ ਉਹ ਤਾਂ ਆਬਵੀਅਸ ਜੀ ਗੱਲ ਪਰ ਥੋੜਾ ਜਿਹਾ ਸਾਨੂੰ ਇਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ ਕਿ ਆਪਾਂ ਕੰਮ ਪ੍ਰੋਪਰਲੀ ਵੀ ਕਰਨਾ ਕੰਮ ਸਿੱਖਣਾ ਵਾ ਕੰਮ ਦੇ ਵਿੱਚ ਥੋੜਾ ਜਿਹੀ ਥੋੜੀ ਸ਼ਾਂਤਮਈ ਲਿਆ ਕੇ ਆਪਣੇ ਮਨ ਨੂੰ ਤਾਂ ਸ਼ਾਂਤੀ ਦੇ ਤਰੀਕੇ ਨਾਲ ਕੰਮ ਸਿੱਖ ਕੇ ਰੀਝ ਨਾਲ ਕਰਨਾ ਹੈ ਕੰਮ ਉਹ ਚੀਜ਼ ਜੇ ਆਪਾਂ ਉੱਥੋਂ ਸ਼ੁਰੂ ਕਰਾਂਗੇ ਜੇ ਛੋਟੇ ਜਿਹੜੇ ਬੰਦੇ ਟਰੱਕ ਜਿਹੜੇ ਆਪਣੇ ਡਰਾਈਵਿੰਗ ਸ਼ੁਰੂ ਕਰਦੇ ਆ ਉਹਨਾਂ ਨੂੰ ਇਹ ਚੀਜ਼ਾਂ ਦੱਸੀਆਂ ਜਾਣੀਆਂ ਕਿ ਥੋੜੀ ਰੀਝ ਦੇ ਨਾਲ ਥੋੜਾ ਰਿਲੈਕਸ ਹੋ ਗਏ ਪਰ ਫਿਰ ਉੱਥੇ ਫਿਰ ਕਈ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਪ੍ਰੋਬਲਮਾਂ ਆ ਜਾਂਦੀਆਂ ਨੇ ਜਿੱਦਾਂ ਕਿ ਜੇਕਰ ਹੁਣ ਕੋਈ ਛੋਟੀ ਕੰਪਨੀ ਵਾਲਾ ਵਾ ਉਹਨੂੰ ਕੋਈ ਮਤਲਬ ਨਹੀਂ ਕਿ ਕਿਸ ਨੂੰ ਵਧੀਆ ਟ੍ਰੇਨਿੰਗ ਦੇਵੇ ਉਹਨੂੰ ਬਸ ਇਹ ਹੈ ਕਿ ਫਟਾਫਟ ਮੇਰੇ ਲੋਡ ਲਾਵੇ ਤਾਂ ਕਿ ਮੇਰੇ ਪੈਸੇ ਬਣੇ ਤੇ ਫਿਰ ਮੈਨੂੰ ਉਦਾਂ ਪੇ ਕਰਾਂ ਜੇ ਆਪਾਂ ਉਹ ਫਿਰ ਜੇ ਕੰਪਨੀਆਂ ਪ੍ਰੋਪਰ ਟ੍ਰੇਨਿੰਗ ਦਾ ਪੇ ਕਰਨ ਫਿਰ ਜਿਹੜੇ ਟ੍ਰੇਨਿੰਗ ਨੇ ਉਹ ਵੀ ਟ੍ਰੇਨਿੰਗ ਲੈ ਕੇ ਖੁਸ਼ ਹੋਣਗੇ ਕਿ ਸਾਨੂੰ ਸਾਡੀ ਟ੍ਰੇਨਿੰਗ ਦੀ ਪੇ ਮਿਲਦੀ ਆ ਜਿਹੜੀਆਂ ਕਿ ਵੱਡੀਆਂ ਕੰਪਨੀਆਂ ਗੋਰੇ ਨੇ ਕੰਪਨੀ ਜ਼ਿਆਦਾ ਜਿਹੜੀਆਂ ਆਪਾਂ ਦੇਖਦੇ ਉਹ ਇਹ ਕੰਮ ਕਰਦੀਆਂ ਨੇ ਤਾਂ ਕਰਕੇ ਫਿਰ ਉਹ ਸਫਲ ਵੀ ਰਹਿੰਦੇ ਆ ਉਹਨਾਂ ਦੇ ਕੰਪੀਟੀਸ਼ਨ 'ਚ ਵੀ ਨਹੀਂ ਕੋਈ ਹੁੰਦਾ ਪਰ ਜਿਹੜੀਆਂ ਸਾਡੀਆਂ ਛੋਟੀਆਂ ਕੰਪਨੀਆਂ ਜਿਨ੍ਹਾਂ ਨੂੰ ਆਪਾਂ ਇਹ ਹੁੰਦਾ ਕਿ ਸਾਨੂੰ ਡਰਾਈਵਰ ਮਿਲ ਜਾਏ ਫਟਾਫਟ ਟਰੱਕ ਤੇ ਚਾੜੀਏ ਤੇ ਪੈਸੇ ਕਮਾਵੇ ਉਹ ਫਿਰ ਪ੍ਰੋਬਲਮਾਂ ਕ੍ਰੀਏਟ ਕਰਦਾ ਜੀ ਕਾਲ ਪਈ ਰਹਿੰਦੀ ਹੈ ਸੋ ਇੱਥੇ ਮੈਂ ਇੱਕ ਚੀਜ਼ ਹੋਰ ਜਿਵੇਂ ਗੱਲ ਕਰ ਰਹੀ ਹਾਂ ਕਿ ਇੱਕ ਇੰਪਲੋਇਰ ਇੰਪਲੋਈ ਦਾ ਜਿਹੜਾ ਰਿਲੇਸ਼ਨਸ਼ਿਪ ਹੁੰਦਾ ਹੈਗਾ ਜਿਹੜੀਆਂ ਇੱਥੋਂ ਦੇ ਲੋਕਾਂ ਦੀਆਂ ਕੰਪਨੀਜ਼ ਹੈਗੀਆਂ ਨੇ ਮੈਂ ਕਹਿ ਸਕਦੀ ਹਾਂ ਕਿ ਉੱਥੇ ਆਪਾਂ ਕਹਿੰਦੇ ਕਿ ਹਾਂਜੀ ਪੇ ਵਧੀਆ ਮਿਲਦੀ ਹੈ ਟ੍ਰੇਨਿੰਗ ਪ੍ਰੋਪਰ ਹੁੰਦੀ ਹੈ ਸੋ ਡੈਫੀਨੇਟਲੀ ਆਪਾਂ ਕਹਿ ਸਕਦੇ ਕਿ ਇੰਪਲੋਈ ਇੰਪਲੋਇਰ ਰਿਲੇਸ਼ਨਸ਼ਿਪ ਜਿਹੜਾ ਹੈਗਾ ਉਹ ਵਧੀਆ
ਜਿੱਥੇ ਸਿਰ ਪੈਸਾ ਦੇਖਦਾ ਉੱਥੇ ਜੀ ਉਹ ਪਿੱਠ ਪਿੱਛੇ ਗੱਲਾਂ ਹੁੰਦੀਆਂ ਰਹਿੰਦੀਆਂ ਇੰਪਲੋਇਰ ਦੀਆਂ ਕਿ ਜਿੱਦਾਂ ਤੁਹਾਨੂੰ ਸੁਣ ਮਿਲਣ ਲੱਗਦਾ ਕਿ ਜਿੱਦਾਂ ਡਰਾਈਵਰ ਆਪਸ ਚ ਮਾਲਕ ਬਾਰੇ ਮਾੜਾ ਜਗਾ ਬੋਲਦੇ ਰਹਿਣਗੇ ਉਹਨੇ ਮੈਨੂੰ ਇੱਦਾਂ ਕਹਿਤਾ ਉਹਨੇ ਮੇਰੀ ਆਪ ਪੈਸੇ ਇੱਦਾਂ ਇੱਦਾਂ ਉੱਦਾਂ ਜਿਹੜੇ ਡਰਾਈਵਰ ਆ ਜਿਹੜੇ ਮਾਲਕ ਨੇ ਫਿਰ ਉਹ ਡਰਾਈਵਰ ਬਾਰੇ ਸੋਚਦੇ ਰਹਿਣੇ ਕਿਉਂਕਿ ਆਪਾਂ ਨੂੰ ਬੰਦੇ ਤੱਕ ਘੱਟ ਘੱਟ ਮਤਲਬ ਹੁੰਦਾ ਆ ਕਿਉਂਕਿ ਜਦੋਂ ਇੱਦਾਂ ਦੀ ਸਿਚੁਏਸ਼ਨ ਬਣ ਜਾਂਦੀ ਹੈ ਜਿਹੜੀ ਕਿ ਜ਼ਿਆਦਾਤਰ ਹੈ ਉਦੋਂ ਆਪਾਂ ਨੂੰ ਬੰਦੇ ਤੱਕ ਘੱਟ ਮਤਲਬ ਹੁੰਦਾ ਜਿਹੜੇ ਸਾਡੇ ਓਨਰ ਨੇ ਜਾਂ ਸਾਡੇ ਇੰਪਲੋਈ ਨੇ ਕਿ ਬੰਦੇ ਲਈ ਕੀ ਇੰਪੋਰਟੈਂਟ ਹੈ ਆਪਾਂ ਨੂੰ ਮਤਲਬ ਹੁੰਦਾ ਬੰਦੇ ਤੋਂ ਜੋ ਸਾਨੂੰ ਮਿਲਦਾ ਉਹਦੇ ਨਾਲ ਤੇ ਫਿਰ ਓਬਵੀਅਸ ਜੀ ਗੱਲ ਹੈ ਕਿ ਕੀ ਹੁੰਦਾ ਕਿ ਉਹ ਸਾਡੀਆਂ ਜਿਹੜੀਆਂ ਗੱਲਾਂ ਉਹਨਾਂ ਦੀ ਪਿੱਠ ਪਿੱਛੇ ਹੋਰ ਹੁੰਦੀਆਂ ਤੇ ਮੂੰਹ ਤੇ ਕੁਛ ਹੋਰ ਹੁੰਦੀਆਂ ਨੇ ਕਿਤੇ ਨਾ ਕਿਤੇ ਇਹ ਵੀ ਕਹਿ ਸਕਦੇ ਹਾਂ ਕਿ ਦੋਨਾਂ ਹੀ ਤਰ੍ਹਾਂ ਨੂੰ ਜਿਹੜਾ ਹੈਗਾ ਆਪਣੇ ਆਪ ਨੂੰ ਥੋੜਾ ਬਦਲਣ ਦੀ ਲੋੜ ਹੈ ਬਿਲਕੁਲ ਸਹੀ ਗੱਲ ਹੈ ਬਿਲਕੁਲ ਸਹੀ ਗੱਲ ਕਿ ਸੋਚ ਵਿਚਾਰ ਕਰਨ ਦੀ ਲੋੜ ਹੈ ਕਿ ਠੀਕ ਹੈ ਅਸੀਂ ਵੀ ਜ਼ਿਆਦਾ ਨਾ ਕਾਲ ਕਰੀਏ ਤੇ ਦੂਸਰੇ ਬੰਦੇ ਨੂੰ ਵੀ ਸੋਚਣ ਦੀ ਲੋੜ ਹੈ ਕਿ ਹਾਂ ਥੋੜਾ ਠਹਿਰਾਵ ਦੇ ਨਾਲ ਚੱਲੀਏ ਹਾਂਜੀ ਇੱਕ ਹੋਰ ਗੱਲ ਇੱਥੇ ਮੈਂ ਮੈਂਸ਼ਨ ਕਰ ਦੇਣੀ ਚਾਹੁੰਦਾ ਕਿ ਆਪਾਂ ਨਾ ਸ਼ਾਇਦ ਇਹ ਵੀ ਸੋਚ ਲੈਂਦੇ ਹਾਂ ਕਿ ਇੰਡੀਆ ਵਾਂਗੂ ਜਿੱਦਾਂ ਜਿਹੜਾ ਇੰਪਲੋਈ ਆ ਉਹ ਸਾਡੇ ਤੋਂ ਛੋਟਾ ਆ ਇਹੋ ਇਹੋ ਮੈਂਟੈਲਿਟੀ ਲੈ ਕੇ ਵੀ ਆਪਾਂ ਤੁਰੇ ਹਾਂ ਨਾ ਕਿ ਜੇ ਕੋਈ ਓਨਰ ਹੈਗਾ ਬਿਜ਼ਨਸ ਦਾ ਉਹਨੂੰ ਤਾਂ ਬਿਜ਼ਨਸ ਓਨਰ ਹਾਂਜੀ ਬਿਜ਼ਨਸ ਓਨਰ ਸਮਝਣ ਲੱਗ ਪੈਂਦਾ ਕਿ ਮੈਂ ਇੱਥੇ ਬੌਸ ਹਾਂ ਮੈਂ ਵੱਡਾ ਹਾਂ ਤੇ ਇੰਪਲੋਈ ਮੇਰੇ ਤੋਂ ਛੋਟਾ ਉਹ ਵਾਲੀ ਫੀਲਿੰਗ ਦੇ ਵਿੱਚ ਵੀ ਕਾਫੀ ਪ੍ਰੋਬਲਮ ਆਉਂਦੀਆਂ ਨੇ ਕਿਉਂ ਇੱਥੇ ਇਦਾਂ ਨਹੀਂ ਹੈਗਾ ਇੱਥੇ ਜਿਹੜਾ ਬੰਦਾ ਜਿੰਨੀ ਮਿਹਨਤ ਕਰਦਾ ਲਗਭਗ ਉਹਨੂੰ ਉਹਦਾ ਓਨਾ ਕੀ ਫਲ ਮਿਲਦਾ ਆ ਬਹੁਤ ਤੁਸੀਂ ਕ੍ਰੀਏਟਿਵ ਤਰੀਕੇ ਨਾਲ ਕੋਈ ਡਿਫਰੈਂਟ ਚੀਜ਼ਾਂ ਕਰ ਜਾਓ ਤੁਸੀਂ ਵਧੀਆ ਪੈਸੇ ਬਣਾ ਜਾਂਦੇ ਹੋ ਪਰ ਆਮ ਤੌਰ ਤੇ ਤੁਸੀਂ ਉਦਾਂ ਦੇ ਕੰਮ ਕਰਕੇ ਤੁਸੀਂ ਓਨੇ ਕੀ ਪੈਸੇ ਕਮਾਉਂਦੇ ਚਾਹੇ ਤੁਹਾਡੇ ਤੋਂ ਬੜੀਆਂ ਪ੍ਰੋਪਰਟੀ ਚਾਹੇ ਨਹੀਂ ਵੀ ਹੈਗਾ ਤੁਸੀਂ ਛੋਟੀ ਤੁਸੀਂ ਇੰਪਲੋਈ ਇੰਪਲੋਈ ਹੋ ਚਾਹੇ ਤੁਸੀਂ ਇੰਪਲੋਇਰ ਹੋ ਬਹੁਤ ਵੱਡੇ ਆਮ ਚਲੋ ਜੇ ਪੈਸੇ ਤੁਹਾਡੇ ਤੋਂ ਵੱਧ ਵੀ ਬਣਦੇ ਆ ਪਰ ਉਹਦੇ ਨਾਲ ਤੁਸੀਂ ਆਪਣੇ ਆਪ ਨੂੰ ਐਜ਼ ਅ ਪਰਸਨ ਵੱਧ ਸਮਝਣ ਲੱਗ ਪੈਂਦੇ ਹੋ ਫਿਰ ਉੱਥੇ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਨਾ ਰਾਈਟ ਹਾਂਜੀ ਰਾਈਟ ਸੋ ਪ੍ਰਭਦੀਪ ਜੇ ਮੈਂ ਫਿਲਹਾਲ ਦੀ ਸਿਚੁਏਸ਼ਨ ਦੀ ਗੱਲ ਕਰਾਂ ਕਿ ਹਾਲ ਹੀ ਦੇ ਵਿੱਚ ਜਿਹੋ ਜਿਹੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਟਰੱਕਿੰਗ ਇੰਡਸਟਰੀ ਦਾ ਕਾਫੀ ਮੰਦਾ ਹਾਲ ਚੱਲ ਰਿਹਾ ਹੈ ਜਾਂ ਕੰਮ ਨਹੀਂ ਹੈਗਾ ਲੋਕਾਂ ਦੇ ਕੋਲ ਉੱਤੋਂ ਬਹੁਤ ਸਾਰੇ ਲੋਕ ਹੋਰ ਜੁਆਇਨ ਕਰ ਰਹੇ ਨੇ ਜਿਨ੍ਹਾਂ ਨੇ ਨਵਾਂ ਨਵਾਂ ਜੁਆਇਨ ਕੀਤਾ ਗਈਆਂ ਨੇ ਆਉਂਦੇ ਸਾਰ ਇਹ ਵੀ ਸੋਚਿਆ ਕਿ ਹਾਂਜੀ ਇੰਡਸਟਰੀ ਵਧੀਆ ਹੈਗੀ ਹੈ ਚੰਗਾ ਕਮਾ ਲਾਂਗੇ ਤਾਂ ਆਪਣਾ ਟਰੱਕ ਪਾ ਲੈਂਦੇ ਹਾਂ ਸੋ ਉਹਨਾਂ ਲੋਕਾਂ ਨੂੰ ਜਿਹੜਾ ਹੈ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਧੱਕਾ ਲੱਗਾ ਕਿ ਹਾਂਜੀ ਹੁਣ ਖਰਚੇ ਕਿਵੇਂ ਚਲਾਉਣੇ ਆ ਬਿਲਕੁਲ ਸੋ ਇਸ ਟਾਈਮ ਦੀ ਜਿਹੜੀ ਹੁਣ ਸਿਚੁਏਸ਼ਨ ਚੱਲ ਰਹੀ ਉਹਦੇ ਬਾਰੇ ਤੁਹਾਨੂੰ ਕੀ ਮਹਿਸੂਸ ਹੁੰਦਾ ਹੈ ਕਿ ਕਿਸ ਤਰ੍ਹਾਂ ਦੀ ਹੈਗੀ ਹੈ ਉਹ ਜੀ ਉਹ ਗੱਲ ਕਹਿੰਦੇ ਨਹੀਂ ਹੁੰਦੇ ਕਿ ਪਿਆਸਾ ਕਾਂ ਪਾਣੀ ਲੱਭ ਹੀ ਲੈਂਦਾ ਹੈ ਜਿਹਨੂੰ ਲੋੜ ਆ ਉਹਨੇ ਕੰਮ ਲੱਭ ਹੀ ਲੈਣਾ ਥੋੜੀ ਮਿਹਨਤ ਵੱਧ ਲੱਗਦੀ ਅਸਲ ਦੇ ਵਿੱਚ ਮੈਂ ਇਹ ਸੋਚਦਾ ਇਕਨੋਮੀ ਥੋੜੀ ਵਧੀਆ ਉੱਤੇ ਨੀਚੇ ਹੁੰਦੀ ਰਹਿੰਦੀ ਹੈ ਮਾੜਾ ਚੰਗਾ ਟਾਈਮ ਥੋੜਾ ਹੁੰਦਾ ਉੱਥੇ ਬੰਦਾ ਆਪਣੇ ਥੋੜੇ ਖਰਚੇ ਘਟਾ ਲੈਂਦਾ ਹੈ ਪਰ ਇੱਦਾਂ ਵੀ ਨਹੀਂ ਹੈਗਾ ਕਿ ਜਮਾ ਹੀ ਬੇੜਾ ਗਰਕਿਆ ਤੇ ਕੁਛ ਵੀ ਨਹੀਂ ਕੁਛ ਮਿਲਣਾ ਆਪਾਂ ਨੂੰ ਫਿਰ ਵੀ ਕੁਛ ਹੱਦ ਤੱਕ ਜੇ ਤੁਸੀਂ ਕੰਮ ਲੱਭਣ ਤੇ ਮਿਹਨਤ ਲਾਉਂਦੇ ਹੋ ਕੰਮ ਲੱਭ ਹੀ ਜਾਂਦਾ ਆ ਹਾਂ ਪਰ ਦੂਜੀ ਸਾਈਡ ਤੇ ਜੇਕਰ ਤੁਹਾਨੂੰ ਲੱਗਦਾ ਕਿ ਇਸ ਵੇਲੇ ਟਰੱਕਿੰਗ ਦੇ ਵਿੱਚ ਤੁਹਾਨੂੰ ਹੁਣ ਰਾਈਡ ਵੇ ਨਹੀਂ ਕੋਈ ਜੋਬ ਮਿਲਦੀ ਫਿਰ ਬੰਦਾ ਥੋੜੇ ਟਾਈਮ ਲਈ ਕੋਈ ਹੋਰ ਕੰਮ ਕਰ ਲਏ ਜਿਹਦੇ ਵਿੱਚ ਕਰ ਲਵੇ ਥੋੜੇ ਟਾਈਮ ਦੇ ਲਈ ਕਿਉਂਕਿ ਜ਼ਰੂਰੀ ਨਹੀਂ ਹੈ ਕਿ ਆਪਾਂ ਟਰੱਕ ਹੀ ਚਲਾਉਣਾ ਹੈ ਉਹ ਵੀ ਨਹੀਂ ਪਰ ਹਾਂ ਮੈਨੂੰ ਜਿੱਦਾਂ ਲੱਗਦਾ ਵਾ ਡਰਾਈਵਰਾਂ ਦੀ ਕਮੀ ਅਜੇ ਵੀ ਹੈਗੀ ਆ ਅੱਛਾ ਜੀ ਹਾਂਜੀ ਮੈਨੂੰ ਇੱਥੇ ਇਦਾਂ ਲੱਗਦਾ ਮੈਨੂੰ ਲੱਗਦਾ ਕਿ ਇਨ ਦਾ ਜੇ ਤੁਸੀਂ ਵੱਡੀ ਪਿਕਚਰ ਦੇਖਦੇ ਹੋ ਜੇਕਰ ਤੁਸੀਂ ਵਧੀਆ ਆਪਣੇ ਆਪ ਨੂੰ ਪ੍ਰੋਫੈਸ਼ਨਲ ਮੰਨਦੇ ਹੋ ਵਧੀਆ ਤਰੀਕੇ ਨਾਲ ਕੰਮ ਕਰਦੇ ਹੋ ਤੁਹਾਡੇ ਲਈ ਕੰਮ ਤੁਹਾਨੂੰ ਕਿਸੇ ਨਾ ਕਿਸੇ ਨੇ ਦੇ ਹੀ ਦੇਣਾ ਓਕੇ ਹਾਂਜੀ ਇਹ 'ਚ ਕੋਈ ਸ਼ੱਕ ਨਹੀਂ ਇਹ ਬਸ ਹਾਂਜੀ ਸੋਰੀ ਇਹ ਬਸ ਉਦੋਂ ਆ ਜੇਕਰ ਤੁਸੀਂ ਮਤਲਬ ਆਪਣਾ ਕੰਮ ਪ੍ਰੋਪਰਲੀ ਨਹੀਂ ਕਰਦੇ ਕਮਿਊਨੀਕੇਟ ਪ੍ਰੋਪਰਲੀ ਨਹੀਂ ਕਰਦੇ ਇਨਫ ਟਰਾਈ ਨਹੀਂ ਕਰਦੇ ਜਗ੍ਹਾ ਜਗ੍ਹਾ ਜਾ ਕੇ ਆਪਾਂ ਨੂੰ ਕੰਮ ਚਾਹੀਦਾ ਰਾਈਟ ਮੈਂ ਉਸੇ ਤੇ ਆਉਣ ਲੱਗੀ ਸੀ ਕਿ ਜੇਕਰ ਕੋਈ ਇਹੋ ਜਿਹਾ ਸਾਡਾ ਲਿਸਨਰ ਵੀ ਹੋਵੇ ਸਪੋਜ਼ ਹੈ ਨਾ ਜਿਹਨੂੰ ਇੱਦਾਂ ਲੱਗ ਰਿਹਾ ਕਿ ਕੰਮ ਮਿਲ ਨਹੀਂ ਰਿਹਾ ਮੈਨੂੰ ਮੈਂ ਕੋਸ਼ਿਸ਼ ਕਰ ਰਿਹਾ ਸੋ ਕਿਸ ਕਿਸ ਤਰੀਕੇ ਨੂੰ ਅਪਣਾਉਣ ਕੇ ਹਾਂਜੀ ਉਹਨਾਂ ਨੂੰ ਕਿਤੋਂ ਜਿਹੜਾ ਹੈਗਾ ਕੰਮ ਮਿਲੇ ਹਾਂਜੀ ਸੋ ਜਿੱਦਾਂ ਕੋਈ ਵੀ ਹੋਰ ਜੋਬ ਆਪਾਂ ਸੋਚੀ ਦੀ ਆ ਜੋਬ ਕਰਨ ਦਾ ਤਰੀਕਾ ਹੁੰਦਾ ਕਿ ਤੁਸੀਂ ਪਹਿਲਾਂ ਤਾਂ ਆਪਣੀ ਇੱਕ ਐਪਲੀਕੇਸ਼ਨ ਬਣਾਓ ਤਿਆਰ ਕਰਦੇ ਹੋ ਰੈਜ਼ੂਮੇ ਨੂੰ ਸਾਫ਼ ਕਰੋ ਤਾਂ ਕਿ ਰੈਜ਼ੂਮੇ ਤੁਹਾਡਾ ਵਧੀਆ ਲੱਗੇ ਦੇਖਣ ਨੂੰ ਤੇ ਉਸ ਤੋਂ ਬਾਅਦ ਉਹ ਰੈਜ਼ੂਮੇ ਲੈ ਕੇ ਤੁਸੀਂ ਵੱਧ ਤੋਂ ਵੱਧ ਜਗ੍ਹਾ ਤੇ ਜਾ ਕੇ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰੋ ਉਹਨਾਂ ਦੇ ਸਾਹਮਣੇ ਤੇ ਉਹ ਕੋਈ ਨਾ ਕੋਈ ਬੰਦਾ ਤੁਹਾਨੂੰ ਜ਼ਰੂਰ ਰੱਖੂਗਾ ਮੈਨੂੰ ਤਾਂ ਲੱਗਦਾ ਨਹੀਂ ਕਿ ਜੇ ਤੁਸੀਂ ਦੂਜੀ ਤੀਜੀ ਗੱਲ ਫਿਰ ਇਹ ਆ ਜਾਂਦੀ ਕਿ ਜੇਕਰ ਤੁਹਾਡੇ ਸਕਿੱਲ 'ਚ ਕੋਈ ਪ੍ਰੋਬਲਮ ਆ ਉਹ ਸਕਿੱਲ ਨੂੰ ਸਿੱਖਣ ਦੇ ਲਈ ਜੋ ਤੁਹਾਨੂੰ ਕਰਨ ਦੀ ਲੋੜ ਆ ਉਹ ਤੁਸੀਂ ਉਹਨਾਂ ਨੂੰ ਦੱਸੋ ਜਾ ਕੇ ਕਿ ਮੇਰੇ 'ਚ ਆ ਓਕੇ ਹਾਂਜੀ ਤੇ ਉਹ ਟ੍ਰੇਨਿੰਗ ਉਸ ਚੀਜ਼ ਤੇ ਪ੍ਰੋਵਾਈਡ ਕਰਦੇ ਹਾਂਜੀ ਟ੍ਰੇਨਿੰਗ ਪ੍ਰੋਵਾਈਡ ਕਰਦੇ ਮੈਨੂੰ ਲੱਗਦਾ ਕਰ ਦੇਣਗੇ ਜੀ ਓਕੇ ਤੇ ਰੈਜ਼ੂਮੇ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਰਿਫਲੈਕਟ ਹੁੰਦੀਆਂ ਨੇ ਕਿ ਉਹ ਵਧੀਆ ਰਿਫਲੈਕਟ ਹੁੰਦੀਆਂ ਨੇ ਪੋਜ਼ਿਟਿਵ ਕਿ ਜੇਕਰ ਕੋਈ ਟਰੱਕਰ ਹੈਗਾ ਕਿਹੜੀਆਂ ਚੀਜ਼ਾਂ ਦਾ ਉਹ ਧਿਆਨ ਰੱਖੇ ਕਿ ਹਾਂਜੀ ਰੈਜ਼ੂਮੇ ਜੇਕਰ ਕਿਸੇ ਦੇ ਹੱਥ ਵਿੱਚ ਹੈ ਤੇ ਉਹ ਬਹੁਤ ਪੋਜ਼ਿਟਿਵ ਰਿਫਲੈਕਟ ਕਰੇ ਸੋ ਆਪਣੇ ਡਰਾਈਵਿੰਗ ਸਕਿੱਲਸ ਤਾਂ ਮੈਟਰ ਕਰਦੇ ਹੀ ਓਬਵੀਅਸਲੀ ਕਿਉਂਕਿ ਆਪਾਂ ਡਰਾਈਵ ਕਰਨਾ ਹੈ ਰਾਈਟ ਔਰ ਉਹ ਆਪਾਂ ਰੈਜ਼ੂਮੇ 'ਚ ਨਹੀਂ ਪਾ ਸਕਦੇ ਹਾਂਜੀ ਦੈਟਸ ਅ ਬਿਗ ਥਿੰਗ ਹਾਂਜੀ ਡਿਫੈਂਸਿਵ ਡਰਾਈਵਿੰਗ ਨੂੰ ਕਹਿੰਦੇ ਆ ਪਰ ਇੱਕ ਦੂਜੀ ਚੀਜ਼ ਜਿਹੜੀ ਹੈਲਪ ਕਰਦੀ ਐਜ਼ ਅ ਟਰੱਕ ਡਰਾਈਵਰ ਤੁਹਾਨੂੰ ਉਹ ਹੈਗਾ ਮਕੈਨੀਕਲ ਸਕਿੱਲਸ ਓਕੇ ਕਿਉਂਕਿ ਤੁਸੀਂ ਮਸ਼ੀਨਰੀ ਲੈ ਕੇ ਰੋਡ ਤੇ ਜਾਣਾ ਆ ਜੇ
थोड़ा बहुत स्किल भी हो इस चीज का कि थोड़ी बहुत मकैनिक थानू पता हो चीज बहुत हेल्पफुल हो जाती है। ओके सो ये एक नवी चीज़ है जो मैं आज जिक्र कर रही हूँ कि रेजुमे के बारे आप पहले कभी गल नहीं की कि चीज़ा मैनशन कर सकते हो। एंड प्रभदीप बहुत वधिया पॉइंट लगा तुहाडा मैंने कि मकैनिकल जेकर थोड़ा बहुत भी एजुकेशन हैगी है तुसी कभी कुछ फिक्स किया तो उन्होंने जरूर अपने रेजुमे च पाओ कि हाँ जी ये स्किल भी थोड़े को है। बाकी आप बहुते पिंडा तो होंगे अपनी खेतीबाड़ी किता रहा है पिछे सो करके आप कह ही सकते हैं कि थोड़ी बहुत मकैनिकी तो सू थोड़ी बहुत आती पता होंगे कि इंजर पिंजर के हिल रहा है तो कुछ ना कुछ पा ही सकते हो लिख दिया कदों बच्चे क्योंकि कहता मकैनिक दी इनकलाइंड है जी मैं ठीक है जी। सो इस तरह गल्लां प्रभदीप तुहाडे नाल चलदियां रहणगियां एंड जिन्ने भी साडे लिसनर सुन रहे ने मैं जरूर दसदा कि ट्रांसपोर्ट एक्सपर्ट करके भी इन्हां दा इंस्टाग्राम पेज हैगा यूट्यूब उत्ते भी जिहड़ा है बहुत वधिया जिहड़ियां ने अपडेटेड वीडियोज़ पाउंदे रहिंदे ने एंड हाँ जी मित्रों करके सर्च कर लिओ इन्हां नूं। हाँ जी मित्रों बिल्कुल जी बिल्कुल गल्लां इस तरह अपनियां जारी रहणगियां। ते अगली चीज़ जिहड़ी मैं तुहानूं पुछण जा रही हूँ वो हैगी है कि ट्रकिंग इंडस्ट्री के जेकर आप ट्रकर्स की ग्रोथ की गल करिए तो कितनी कु ग्रोथ हैगी इस इंडस्ट्री के जेकर कोई नवा ज्वाइन कर रहा है या जिन्होंने हुण हो गए ने 5-7 साल ग्रोथ कितनी होंदी है इस इंडस्ट्री के जी जो तुम आप नॉर्मल मेरा चलता माइक जो आप नॉर्मल जॉब्स करते हैं वो कंपेयर तो आप बहुत ग्रोथ कर जाते हैं छेती क्योंकि जो आप कोई भी मान लो मिनिमम वेज जॉब करनी है मिनिमम वेज जितने $15 पर आवर के हिसाब से कमाई करते हो उस तो बाद जो तुम अपना लाइसेंस बना के ट्रकिंग जॉब कोई भी कर लग पे थानू वधिया पे देनी शुरू कर देंगे ट्रेनिंग के लिए भी लगभग मिनिमम वेज तो हर कोई देता है पर जो ट्रेनिंग वगैरह तुम काम शुरू कर देंगे फिर तुम वधिया मैं कहूँगा वधिया पे जी मिलनी शुरू हो जाती है एक मतलब ਵਧੀਆ ਲਾਈਫ ਤੁਸੀਂ ਡਰਮੈਟਿਕਲੀ ਬਦਲ ਜਾਂਦੀ ਹੈ ਮੇਰੀ ਤਾਂ ਡਰਮੈਟਿਕਲੀ ਬਦਲ ਗਈ ਸੀ ਜਦੋਂ ਮੈਂ ਟਰੱਕ ਚਲਾਉਣਾ ਸ਼ੁਰੂ ਕੀਤਾ ਸੀ ਮੈਨੂੰ ਲੱਗਿਆ ਸੀ ਕਿ ਟਰੱਕ ਚਲਾਉਣ ਦੇ ਨਾਲ ਪੈਸੇ ਬਹੁਤ ਜ਼ਿਆਦਾ ਫਰਕ ਪੈ ਗਿਆ ਸੀ ਓਕੇ ਪਰ ਉਹ ਤੋਂ ਅੱਗੇ ਕਿੱਧਰ ਨੂੰ ਜਾਂਦੀ ਗੱਲ ਉਹਦਾ ਮੈਨੂੰ ਪਤਾ ਨਹੀਂ ਜ਼ਿਆਦਾ ਓਕੇ ਕਿ ਕੁਝ ਸਾਲ ਰੁਕ ਕੇ ਕਿੰਨਾ ਕੁ ਗਰੋਥ ਹੋਊਗਾ ਕਿੰਨਾ ਕੁ ਨਹੀਂ ਇੱਦਾਂ ਕਿਸੇ ਹੋਰ ਦਾ ਐਕਸਪੀਰੀਅੰਸ ਸੁਣਿਆ ਕਦੀ ਕਿ ਹਾਂਜੀ ਇੰਨਾ ਕੁ ਇਨਕਰੀਮੈਂਟ ਜਿਹੜਾ ਹੈਗਾ ਮਿਲ ਜਾਂਦਾ ਜਾਂ ਇੱਦਾਂ ਦਾ ਕੁਛ ਅੱਛਾ ਮਤਲਬ ਤੁਸੀਂ ਪੇ ਕਿੰਨੀ ਵਧੀਆ ਬਣਾ ਸਕਦੇ ਹਾਂ। सो ये इंडस्ट्री के ज्यों ज्यों तुम काम करते जाते हो थानू समझ लगती जाती है कि किन्ना चीजा करके ट्रकिंग दे विच पैसे बनते हैं कोई जिदा वक्रे वक्रे तरह के काम जिन्हों के पे वध मिलती है कई काम कमीशन बेस्ड होंगे किदा की लोड़ सू मिलते हैं कई कंपनियां वधिया पे कर दें कई कंपनियां उदा वधिया नहीं पे कर दें तुम अपने आप करते जाते हो तुम अपने स्किल डिवेलप करते जाते हो अपनी कम्यूनीकेशन वधिया करी जाते हो गल करने वाले हो जाते हो किसी चंगी कंपनी जाके वो तुहानू वधिया पे कर देंगे ਇਹ ਜਿਹੜਾ ਫਰਕ ਹੈ ਪੈਂਦਾ ਜਾਂਦਾ ਓਵਰ ਟਾਈਮ ਜਦੋਂ ਬੰਦਾ ਤੁਰਿਆ ਜਾਂਦਾ ਵਾ ਕੰਮ ਆਪਦਾ ਕਰੀ ਜਾਂਦਾ ਉਹਦੇ ਸਕਿੱਲ ਦੀ ਡਿਵੈਲਪਮੈਂਟ ਦੇ ਨਾਲ ਥੋੜ੍ਹੀ ਬਹੁਤੀ ਉਹਦੀ ਗਰੋਥ ਉੱਦਾਂ ਵੀ ਹੁੰਦੀ ਜਾਂਦੀ ਹੈ ਪਰ ਜਿਹੜੀ ਇਨੀਸ਼ੀਅਲ ਗਰੋਥ ਹੁੰਦੀ ਤੁਹਾਡੀ ਕਿ ਜਦੋਂ ਤੁਸੀਂ ਇੱਕ ਮਿਨੀਮਮ ਵੇਜ ਜੋਬ ਜਾਂ ਥੋੜ੍ਹੀ ਆਮ ਜੋਬ ਤਾਂ ਤੁਸੀਂ ਟਰੱਕ ਡਰਾਈਵਰ ਬਣ ਜਾਂਦੇ ਹੋ ਉਨੀ ਗਰੋਥ ਇੱਕੋ ਦਮ ਦੇਖਣ ਨੂੰ ਫਿਰ ਬਾਅਦ 'ਚ ਨਹੀਂ ਮੈਨੂੰ ਲੱਗਦਾ ਮਿਲਦੀ ਉਸ ਤੋਂ ਬਾਅਦ ਹੋ ਸਕਦਾ ਕਿ ਜੇਕਰ ਤੁਸੀਂ ਜ਼ਿਆਦਾ ਪੈਸੇ ਇਨਵੈਸਟ ਕਰਕੇ ਤੁਸੀਂ ਆਪਦੇ ਟਰੱਕ ਖਰੀਦ ਲੈਂਦੇ ਹੋ ਤਾਂ ਤੁਹਾਨੂੰ ਵਧੀਆ ਕਿਤੇ ਕੰਮ ਮਿਲ ਜਾਂਦਾ ਹੈ ਕੰਟਰੈਕਟ ਵਧੀਆ ਮਿਲ ਜਾਂਦੇ ਫਿਰ ਤੁਸੀਂ ਆਪ ਦੀ ਐਜ਼ ਅ ਸਮਾਲ ਬਿਜ਼ਨਸ ਉਹਨਾਂ ਨੂੰ ਲੈ ਕੇ ਚੱਲਦੇ ਹੋ ਤੇ ਵਧੀਆ ਕੰਮ ਕਰਦੇ ਹੋ ਫਿਰ ਹੋ ਸਕਦਾ ਤੁਹਾਡੀ ਹੋਰ ਗਰੋਥ ਦੂਜੇ ਪਾਸੇ ਹੋ ਸਕੇ। ਓਕੇ ਸੋ ਕਿੰਨਾ ਕੁ ਟਾਈਮ ਜਿਹੜਾ ਹੈ ਤੁਹਾਨੂੰ ਲੱਗਦਾ ਹੈ ਕਿ ਰੁਕਣਾ ਚਾਹੀਦਾ ਬਿਫੋਰ ਯੂ ਬਾਈ ਯੋਰ ਓਨ ਟਰੱਕ? ਸੋ ਮੈਂ ਤਾਂ ਗਲਤੀ ਕੀਤੀ ਸੀ ਮੈਂ ਤਾਂ ਬਹੁਤ ਛੇਤੀ ਬਾਏ ਕਰ ਲਿਆ ਸੀ ਸੋ ਮੈਨੂੰ ਤਾਂ ਮੇਰੇ ਅਨੁਸਾਰ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਅਜੇ ਆਪਦਾ ਕੰਮ ਕਰ ਦੇਣਾ ਚਾਹੀਦਾ ਸੀ ਮੈਨੂੰ ਹੋਰ ਜਾਣਕਾਰੀ ਇਕੱਠੀ ਕਰਨੀ ਚਾਹੀਦੀ ਸੀਗੀ ਇੰਡਸਟਰੀ ਬਾਰੇ ਕੰਮ ਬਾਰੇ ਮੈਂ ਵੀ ਕਾਹਲੀ ਕੀਤੀ ਸੀ ਪਰ ਉਹ ਕਾਹਲੀ ਦਾ ਮੈਨੂੰ ਫਾਇਦਾ ਵੀ ਹੋਇਆ ਫਾਇਦਾ ਹੋਇਆ ਕਿ ਉਹਨੇ ਮੈਨੂੰ ਮੇਰੇ ਟਿਪਟੋਸ 'ਤੇ ਪਾਤਾ ਕਿ ਫਟਾਫਟ ਮੈਂ ਆਪਣਾ ਕੰਮ ਸਿੱਖਣਾ ਆ ਹੁਣ ਜੋ ਵੀ ਕਰਨਾ ਹੈ ਉਹ 'ਚੋਂ ਮੈਂ ਪੈਸੇ ਗੁਆਏ ਵੀ ਸੀਗੇ ਪਰ ਸਕਿੱਲ ਬਹੁਤ ਸਿੱਖ ਲਏ ਉਹ ਸਕਿੱਲ ਫਿਰ ਮੇਰੇ ਗਾਂਹ ਹੁਣ ਕੰਮ ਆਉਂਦੇ ਕਿ ਮੈਨੂੰ ਕੌਨਫੀਡੈਂਸ ਹੈ ਮੈਂ ਕਿਤੇ ਕੋਈ ਵੀ ਕੰਮ ਕਰ ਸਕਦਾ ਹਾਂ ਹੋ ਸਕਦਾ ਉਹ ਸ਼ਾਇਦ ਮੈਂ ਉਹ ਕੌਨਫੀਡੈਂਸ ਨਹੀਂ ਗੇਨ ਕਰਦਾ ਜੇਕਰ ਮੈਂ ਉਹ ਰਿਸਕ ਨਹੀਂ ਲਏ ਹੁੰਦੇ ਜੀ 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 ਪਰ ਔਨ ਦੀ ਅਦਰ ਹੈਂਡ ਜੇਕਰ ਤੁਸੀਂ ਇੰਨੇ ਰਿਸਕ ਟੋਲਰੈਂਟ ਨਹੀਂ ਹੈਗੇ ਹੋ ਸਕਦਾ ਤੁਸੀਂ ਕਲੈਪਸ ਕਰ ਦਿਓ ਉਸ ਚੀਜ਼ ਪਿੱਛੇ ਤੁਸੀਂ ਜਮਾਂ ਹੀ ਟਰੈਕਿੰਗ ਨੂੰ ਮਾੜਾ ਕੋਸਣ ਲੱਗ ਪਓਗੇ ਤੁਹਾਡੇ ਟਰੈਕਿੰਗ ਕਰਕੇ ਤੁਹਾਨੂੰ ਇੰਨਾ ਤੁਹਾਡੇ ਨਾਲ ਮਾੜੀ ਹੋਈ ਕਿਉਂਕਿ ਟਰੈਕਿੰਗ ਇੱਡੀ ਮਾੜੀ ਵੀ ਚੀਜ਼ ਨਹੀਂ ਹੈਗੀ ਜੀ। ਸੋ ਮੈਂ ਕਹੂੰਗਾ ਜੇਕਰ ਮੇਰੇ ਅਨੁਸਾਰ 2-3 ਸਾਲ ਬੰਦਾ ਪਹਿਲਾਂ ਟਰੱਕ ਡਰਾਈਵ ਕਰੇ ਅਤੇ ਇਸ ਚੀਜ਼ਾਂ ਨੂੰ ਸਿੱਖਦਾ ਰਹੇ ਅਤੇ ਜਦੋਂ ਲੱਗਦਾ ਕਿ ਹੁਣ ਕਾਫੀ ਨੌਲੇਜ ਹੋ ਗਈ ਹੈ ਗੱਲਾਂ ਬਾਤਾਂ ਕਰਦੇ ਅਤੇ ਫਿਰ ਆਪਾਂ ਆਪਦਾ ਕੰਮ ਕੋਈ ਨਾ ਕੋਈ ਸਾਈਡ ਤੋਂ ਸ਼ੁਰੂ ਕਰ ਸਕਦੇ ਹਾਂ। ਰਾਈਟ ਐਂਡ ਯੂ ਨੀਡ ਟੂ ਰਨ ਯੋਰ ਨੰਬਰਸ ਇੱਕ ਵਾਰੀ ਕਿ ਹਾਂਜੀ ਕਿੰਨਾ ਕਿੰਨਾ ਆਉਣਾ ਹੈਗਾ ਕਿੰਨਾ ਖਰਚੇ ਹੋਣਗੇ ਕਿਉਂਕਿ ਟਰੱਕ 'ਤੇ ਖਰਚੇ ਵੀ ਜਿਹੜੇ ਹੈਗੇ ਨੇ ਮੇਨਟੇਨੈਂਸ ਮੈਨੂੰ ਲੱਗਦਾ ਕਿ ਕਰਵਾਉਣੀ ਪੈਂਦੀ ਹੈਗੀ ਤੁਹਾਨੂੰ ਫ੍ਰੀਕੁਐਂਟਲੀ ਸੋ ਉਹ ਖਰਚਿਆਂ ਨੂੰ ਵੀ ਇੱਕ ਵਾਰੀ ਜ਼ਰੂਰ ਧਿਆਨ 'ਚ ਰੱਖਣਾ ਚਾਹੀਦਾ। ਬਿਲਕੁਲ ਜੀ ਬਿਲਕੁਲ ਨਾਲੇ ਆਪਣੀ ਪ੍ਰਾਇਓਰਟੀਜ਼ ਕੀ ਨੇ ਤੁਹਾਡੀਆਂ ਤੁਸੀਂ ਆਪਣੀ ਫੈਮਿਲੀ
ਕਿੰਨਾ ਟਾਈਮ ਦੇਣਾ ਚਾਹੁੰਦੇ ਹੋ, ਤੁਸੀਂ ਘਰੇ ਕਿੰਨਾ ਟਾਈਮ ਰਹਿਣਾ ਚਾਹੁੰਦੇ ਹੋ, ਤੁਸੀਂ ਕੰਮ ਤੇ ਰਹਿਣਾ ਹਮੇਸ਼ਾ, ਤੁਹਾਨੂੰ ਤੁਸੀਂ ਓਕੇ ਹੋ ਕਿ ਤੁਸੀਂ ਪੂਰਾ ਵੀਕ ਟਰੱਕ ਚਲਾਓਗੇ ਤੇ ਵੀਕਐਂਡ ਤੇ ਤੁਸੀਂ ਸਿਰਫ ਉਹਦੀ ਟਰੱਕ ਦੀ ਮੇਨਟੇਨੈਂਸ ਕਰੋਗੇ ਕਿ ਇਹ ਤੁਸੀਂ ਇਸ ਨਾਲ ਠੀਕ ਹੋ। ਇਹ ਚੀਜ਼ਾਂ ਸਾਰੀਆਂ ਡਿਪੈਂਡ ਕਰਦਾ ਕੈਲਕੂਲੇਟ ਕਰਨ ਦੀ। ਬਿਲਕੁਲ ਜੀ ਬਿਲਕੁਲ। ਦੂਜੇ ਸਿਰ ਅਲਟੀਮੇਟਲੀ ਮੈਨੂੰ ਇਹ ਲੱਗਦਾ ਕਿ ਕੰਮ ਕਿੱਦਾਂ ਦਾ ਮਿਲਦਾ ਸਾਨੂੰ, ਕਿੱਦਾਂ ਦੀ ਕੰਪਨੀ ਤੁਸੀਂ ਕੰਮ ਕਰਦੇ ਹੋ ਜਾਂ ਕਿੱਦਾਂ ਦੇ ਤੁਸੀਂ ਕੰਟਰੈਕਟ ਹਾਸਲ ਕਰ ਲੈਂਦੇ ਹੋ, ਉਹਦੇ ਤੇ ਬਹੁਤ ਕੁਝ ਡਿਪੈਂਡ ਕਰਦਾ ਹੈ। ਓਕੇ, ਤੇ ਇਹਦੇ ਵਿੱਚ ਜਿਹੜਾ ਓਨਰ ਆਪਰੇਟਰ ਹੁੰਦਾ ਹੈ ਉਹਦੀ ਹੀ ਸਾਰੀ ਹੈਡੇਕ ਹੁੰਦੀ ਹੈ ਉਸ ਤੋਂ ਬਾਅਦ ਕਿ ਹਾਂਜੀ ਕਿਵੇਂ ਕੰਪਨੀਜ਼ ਦੇ ਨਾਲ ਆਪਣੇ ਲਿੰਕਸ ਬਣਾਉਣੇ ਨੇ, ਕਿਵੇਂ ਉਹਨਾਂ ਤੋਂ ਲੋਡ ਲੈਣੇ ਨੇ। ਜਦੋਂ ਓਨਰ ਆਪਰੇਟਰ ਤਾਂ ਜਿਹੜਾ ਇੱਕ ਓਨਰ ਆਪਰੇਟਰ ਹੁੰਦਾ ਉਹ ਇੱਕ ਕੰਪਨੀ ਦੇ ਹੇਠਾਂ ਹੀ ਹੁੰਦਾ ਆ, ਉਹ ਬੇਸਿਕਲੀ ਉਹ ਕੰਪਨੀ ਨੂੰ ਐਜ਼ ਅ ਡਰਾਈਵਰ ਹੀ ਟ੍ਰੀਟ ਕਰਦੀਆਂ ਨੇ ਮੋਸਟਲੀ। ਕੰਪਨੀ ਹੋਰ ਚੀਜ਼ ਹੁੰਦੀ ਹੈ, ਟਰਾਂਸਪੋਰਟ ਕੰਪਨੀ ਵੱਡੀ, ਉਹਦੇ ਹੇਠਾਂ ਹੁੰਦੇ ਡਰਾਈਵਰ ਤੇ ਓਨਰ ਆਪਰੇਟਰ। ਓਨਰ ਆਪਰੇਟਰ ਦਾ ਇੱਦਾਂ ਹੁੰਦਾ ਕਿ ਉਹ ਥੋੜਾ ਇੱਕ ਬੇਸਿਕਲੀ ਅੱਧਾ ਕੁ ਬਿਜ਼ਨਸ ਓਨਰ ਬਣ ਜਾਂਦਾ, ਅੱਧਾ ਕੁ ਇੰਪਲੋਈ ਹੁੰਦਾ ਹੈ। ਇੰਪਲੋਈ ਉਹ ਤਾਂ ਹੁੰਦਾ ਹੈ ਕਿਉਂਕਿ ਕੰਮ ਸਾਰਾ ਕੰਪਨੀ ਨੇ ਦੱਸਣਾ ਆ, ਪਰ ਉਹ ਟਰੱਕ ਦੀ ਮੇਨਟੇਨੈਂਸ ਟਰੱਕ ਦੇ ਖਰਚੇ ਉਹ ਓਨਰ ਦੇ ਹੋ ਜਾਂਦੇ ਆ। ਤੇ ਇੱਕ ਹੁੰਦਾ ਹੈ ਕਿ ਤੁਸੀਂ ਆਪਦਾ ਟਰੱਕ ਖੋਲ੍ਹ ਕੇ ਤੁਸੀਂ ਆਪਦੇ ਓਨਰ ਆਪਰੇਟਰ ਵੀ ਹੋ, ਨਾਲ ਤੁਸੀਂ ਆਪਦੀ ਕੰਪਨੀ ਓਨਰ ਵੀ ਹੋ, ਜਿੱਦਾਂ ਅਥਾਰਟੀਜ਼ ਹੋਲਡਰ ਕਹਿ ਦਿੰਦੇ ਜਿਹਨੂੰ। ਫਿਰ ਤੁਹਾਡੀ ਰਿਸਪੋਂਸਿਬਿਲਿਟੀ ਇਹ ਵੀ ਆ ਜਾਂਦੀ ਕਿ ਤੁਸੀਂ ਨਾਲ ਨਾਲ ਆਪਣਾ ਕੰਮ ਵੀ ਲੱਭਣਾ ਹੈ, ਕਿੱਥੋਂ ਮਿਲਣੇ ਨੇ, ਕਿੱਥੋਂ ਚੱਕਣੇ ਨੇ। ਫਿਰ ਤੁਹਾਨੂੰ ਸੇਲਸਮੈਨ ਦਾ ਵੀ ਕੰਮ ਕਰਨਾ ਪੈਂਦਾ ਕਿ ਤੁਸੀਂ ਕਿਤੇ ਜਾ ਕੇ ਲੋਕਾਂ ਨਾਲ ਮਿਲਣਾ ਆ, ਤੁਸੀਂ ਉਹਨਾਂ ਨੂੰ ਕੰਟੈਕਟ ਅਸਟੈਬਲਿਸ਼ ਕਰਨਾ ਕਿ ਮੇਰੇ ਤੋਂ ਜੀ ਇੱਕ ਟਰੱਕ ਹੈ, ਦੋ ਟਰੱਕ ਨੇ, ਤੁਹਾਨੂੰ ਕਿੱਦਾਂ ਦੀ ਜੇ ਕੋਈ ਸੇਵਾ ਚਾਹੀਦੀ ਮੈਂ ਸਿੱਧੀ ਤੁਹਾਨੂੰ ਦੇ ਸਕਦਾ। ਜਾਂ ਤੁਹਾਡੇ ਤੋਂ 10 ਟਰੱਕ ਤੁਸੀਂ ਬਣਾ ਲੈਂਦੇ ਹੋ, ਪਰਮਾਤਮਾ ਕਰੇ ਹਰ ਕੋਈ ਬਣਾਏ। ਬਿਲਕੁਲ ਜੀ ਬਿਲਕੁਲ। ਫਿਰ ਤੁਹਾਨੂੰ ਉਹ ਚੀਜ਼ ਵੇਚਣੀ ਪੈਣੀ ਨਾ ਜਾ ਕੇ ਕੰਪਨੀਆਂ ਨੂੰ ਕਿ ਆਪਾਂ ਤੁਹਾਨੂੰ ਸਰਵਿਸਿਜ਼ ਪ੍ਰੋਵਾਈਡ ਕਰ ਸਕਦੇ, ਟਰਾਂਸਪੋਰਟ ਸਰਵਿਸਿਜ਼। ਉਹਦੇ ਫਿਰ ਵੱਖਰੇ ਵੱਖਰੇ ਤਰੀਕੇ ਨੇ, ਉਹ ਹਰੇਕ ਬੰਦਾ ਆਪਣੇ ਕ੍ਰੀਏਟਿਵ ਤਰੀਕੇ ਨਾਲ ਲੱਭਦਾ ਆ, ਤੇ ਜੇ ਵਧੀਆ ਕ੍ਰੀਏਟਿਵ ਤਰੀਕੇ ਨਾਲ ਤੁਸੀਂ ਵਧੀਆ ਕੰਮ ਲੱਭ ਲੈਂਦੇ ਹੋ, ਫਿਰ ਤਾਂ ਬਹੁਤ ਵਧੀਆ ਤਰੱਕੀ ਕਰ ਸਕਦਾ ਬੰਦਾ ਟਰੱਕਿੰਗ ਦੇ ਵਿੱਚ। ਰਾਈਟ। ਤੇ ਪ੍ਰਭਦੀਪ, ਜਿਵੇਂ ਆਪਾਂ ਪ੍ਰੋਗਰਾਮ ਤੋਂ ਪਹਿਲਾਂ ਗੱਲ ਕਰ ਹੀ ਰਹੇ ਸੀ ਕਿ ਤੁਸੀਂ ਪਹਿਲਾਂ US ਕੈਨੇਡਾ ਡਰਾਈਵ ਕਰਦੇ ਹੁੰਦੇ ਸੀ ਤੇ ਹੁਣ ਤੁਸੀਂ ਲੋਕਲ ਡਰਾਈਵ ਕਰਦੇ ਹੋ, ਹਾਂਜੀ, ਇਸ ਸਵਿਚ ਦਾ ਕੋਈ ਖਾਸ ਕਾਰਨ ਜਾਂ ਖਾਸ ਕਰ ਦਿੰਦਾ ਸੀ? ਜਦੋਂ ਮੈਂ ਛੋਟਾ ਸੀਗਾ, ਜਦੋਂ ਮੈਂ ਡਰਾਈਵ ਕਰਨਾ ਸ਼ੁਰੂ ਕੀਤਾ ਸੀਗਾ, ਮੈਂ ਐਕਚੁਅਲੀ ਸਿਰਫ 19 ਸਾਲਾਂ ਦਾ ਸੀ, ਹੋਇਆ ਹੀ ਸੀਗਾ ਤੇ ਉਦੋਂ ਮੈਂ ਡਰਾਈਵ ਕਰਨਾ ਸ਼ੁਰੂ ਕਰਤਾ ਸੀ। ਉਹ ਫਿਰ ਕੀ ਸੀਗਾ ਕਿ ਮੈਨੂੰ ਪਤਾ ਲੱਗਿਆ ਕਿ ਉਦੋਂ ਸੋਚ ਹੋਰ ਹਿਸਾਬ ਨਾਲ ਹੁੰਦੀ ਸੀ। ਉਦੋਂ ਇੱਦਾਂ ਹੁੰਦਾ ਸੀ ਕਿ ਵਿਹਲੇ ਬੈਠ ਰਹਿਣਾ ਸਾਰਾ ਦਿਨ ਟਰੱਕ ਤੇ, ਲੌਂਗ ਹਾਲ ਤੇ ਤੁਰਪਾਂਗੇ, ਫੋਨ ਤੇ ਵੀਡੀਓ ਦੇਖਦੇ ਰਹਾਂਗੇ, ਜੇ ਕਰ ਲਾਂਗੇ। ਉਦੋਂ ਥੋੜੀ ਡਿਸਟਰਕਟਿਵ ਸੋਚ ਸੀਗੀ, ਉਦੋਂ ਪਤਾ ਨਹੀਂ ਸੀ ਕਿ ਇਹ ਗੱਲਾਂ ਦੇ ਲੌਂਗ ਟਰਮ ਇਫੈਕਟ ਕਿੰਨੇ ਮਾੜੇ ਆ। ਫਿਰ ਹੈਲਥ ਤੇ ਵੀ ਮਾੜਾ ਇਫੈਕਟ ਪਿਆ, ਜਿਹੜਾ ਲੰਬੇ ਸਮੇਂ ਦੇ ਲਈ ਲੰਬਾ ਟਾਈਮ ਟਰੱਕ ਤੇ ਬੈਠ ਰਹਿਣਾ ਉਹਦੇ ਨਾਲ। ਉਹ ਚੀਜ਼ਾਂ ਦੀ ਫਿਰ ਮੈਨੂੰ ਸਮਝ ਲੱਗੀ, ਮੈਂ ਕਿਹਾ ਕਿ ਅਜੇ ਵੀ ਮੈਨੂੰ ਤਾਂ ਲੱਗਦਾ ਕਿ ਲੌਂਗ ਹਾਲ ਚ ਵੱਧ ਪੈਸੇ ਬਣਦੇ ਉਦਾਂ ਦਾ, ਲੋਕਲ ਚੱਲ ਕੇ ਆ ਤੁਸੀਂ ਨੇੜੇ ਨੇੜੇ ਕੰਮ ਕਰਕੇ ਵਧੀਆ, ਪਰ ਤੁਹਾਡਾ ਲਾਈਫ ਟੂ ਜਿਹੜਾ ਇੱਕ ਰੇਸ਼ੋ ਚ ਫਿਰ ਬੰਦੇ ਨੂੰ ਲੱਗਦਾ ਮੈਂ ਘਰੇ ਵੀ ਹੋਵਾਂ ਥੋੜਾ ਟਾਈਮ, ਆਪਣੀ ਫੈਮਿਲੀ ਲਾਈਫ ਫੈਮਿਲੀ ਵਰਕ ਬੈਲੈਂਸ ਜਿਹੜਾ ਹੈਗਾ। ਬਿਲਕੁਲ ਜੀ ਬਿਲਕੁਲ। ਨਾਲੇ ਪਰਸਨਲੀ ਆਪਣੀ ਵੀ ਆਪਣਾ ਵੀ ਖਿਆਲ ਰੱਖਣਾ ਕਿ ਬੰਦਾ ਸਟਰੱਕ ਤੋਂ ਤਾਂ ਵੀ ਹੋਵੇ, ਆਪਾਂ ਨੂੰ ਜਿਹੜੇ ਆਪਣੇ ਰਿਸ਼ਤੇਦਾਰ ਨੇ ਆਪਣੇ ਫਰੈਂਡ ਨੇ ਉਹ ਮਿਲਦੇ ਰਹਿਣ, ਉਹ ਚੀਜ਼ ਵੀ ਉਹ ਚੀਜ਼ ਹੈਲਦੀ ਹੈ ਬੰਦੇ ਲਈ। ਰਾਈਟ। ਤੇ ਮੈਨੂੰ ਇਹ ਗੱਲ ਦੀ ਸਮਝ ਲੱਗੀ ਕਿ ਹੈਲਦੀ ਹੋਣਾ ਪਹਿਲਾਂ ਜ਼ਰੂਰੀ ਆ। ਬੰਦਾ ਜਦੋਂ ਹੈਲਦੀ ਹੁੰਦਾ ਆ ਫਿਰ ਉਹ ਆਪਣੇ ਹੋਰ ਤਰੀਕੇ ਪੈਸੇ ਕਮਾਉਣ ਦੇ ਲੱਭ ਲੈਂਦਾ ਆ। ਜੇਕਰ ਆਪਾਂ ਸਿੱਧਾ ਇਹੋ ਸੋਚਦੇ ਹਾਂ ਕਿ ਬਸ ਪੈਸੇ ਕਮਾਉਣੇ ਆ, ਫਿਰ ਉਹ ਇੱਕ ਲਿਮਿਟ ਆ ਜਾਂਦੀ ਉੱਤੇ ਕਿ ਕਹਿੰਦੇ ਹਾਈਵੇ ਦਾ ਟਰੱਕ ਤੁਸੀਂ ਚਲਾਉਣ ਤਾਂ ਲੱਗ ਪੈਂਦੇ ਹੋ, ਪਰ ਉਹਦੀ ਸਪੀਡ 105 ਤੇ ਜੇ ਵਧੀ ਆ ਉਹ ਤੋਂ ਵੱਧ ਤਾਂ ਉਹਨੇ ਚਲਾਉਣਾ ਨਹੀਂ। ਸੋ ਫਾਇਦਾ ਤਾਂ ਕੋਈ ਹੈਗਾ ਨਹੀਂ ਤੁਸੀਂ ਲੰਬੇ ਲੰਬੇ ਸਮੇਂ ਲਈ ਬੈਠੇ ਹੋ, ਕਿਉਂਕਿ ਉਹਨੇ ਤਾਂ ਉਹਨੇ ਦੇ 200 ਜਾਂ 300 ਤੁਸੀਂ ਭਜਾ ਨਹੀਂ ਸਕਦੇ ਉਹਨੂੰ, ਇਹ ਕੰਮ ਉਹਨਾਂ ਹੀ ਕਰ ਸਕਦੇ ਜਿੰਨਾ ਟਾਈਮ ਦੀ ਪਾਬੰਦੀ ਦੇ ਨਾਲ। ਪਰ ਜੇ ਤੁਸੀਂ ਹੈਲਦੀ ਹੋ ਫਿਰ ਮੈਨੂੰ ਸਮਝ ਲੱਗੀ ਜੇ ਮੈਂ ਹੈਲਦੀ ਹਾਂ, ਮੇਰਾ ਦਿਮਾਗ ਥੋੜਾ ਖੁਸ਼ ਆ, ਫਿਰ ਮੈਂ ਸ਼ਾਇਦ ਹੋਰ ਕ੍ਰੀਏਟਿਵ ਤਰੀਕੇ ਨਾਲ ਕੰਮ ਆਪਾਂ ਹੋਰ ਕੋਈ ਕਰ ਲਾਂਗੇ, ਜਿੱਦਾਂ ਕਿ ਆਪਾਂ ਯੂਟਿਊਬ ਚੈਨਲ ਬਣਾਇਆ, ਇੱਧਰ ਚੀਜ਼ਾਂ ਫਿਰ ਉਹ ਤਾਂ ਨਿਕਲਦੀਆਂ ਨੇ ਕਿਉਂਕਿ ਬੰਦਾ ਥੋੜਾ ਖੁਸ਼ ਹੋਣਾ ਅੰਦਰੋਂ ਸ਼ੁਰੂ ਕਰਦਾ। ਮੈਨੂੰ ਇਹ ਗੱਲ ਦੀ ਸਮਝ ਲੱਗੀ। ਰਾਈਟ। ਤੇ ਯੂਟਿਊਬ ਚੈਨਲ ਦੀ ਮੋਟੀਵੇਸ਼ਨ ਕਿੱਥੋਂ ਆਈ ਕਿ ਇਸ ਤਰ੍ਹਾਂ ਦਾ ਇੱਕ ਚੈਨਲ ਬਣਾਉਣਾ ਹੈ ਉੱਥੇ ਲੋਕਾਂ ਨੂੰ? ਮੈਂ ਬਿਕੋਜ਼ ਤੁਹਾਡੇ ਵੀਡੀਓਜ਼ ਦੇਖ ਰਹੀ ਸੀਗੀ, ਇਟਸ ਨੋਟ ਓਨਲੀ ਅਬਾਊਟ ਟਰੱਕਿੰਗ, ਮੈਂ ਕਹਾਂਗੀ ਤੁਸੀਂ ਹੋਰ ਮੁੱਦੇ ਵੀ ਜ਼ਰੂਰ ਉਹਨਾਂ 'ਤੇ ਗੱਲ ਕਰਦੇ ਹੈਗੇ, ਜਿਹੜੇ ਬੜੇ ਜਨੈਰਿਕ ਇੱਕ ਟੋਪਿਕਸ ਹੁੰਦੇ ਹੈਗੇ ਨੇ, ਉਹਨਾਂ ਦੇ ਉੱਪਰ ਵੀ ਤੁਸੀਂ ਗੱਲ ਕਰਨੀ ਪਸੰਦ ਕਰਦੇ ਹੋ। ਸੀ ਮੋਟੀਵੇਸ਼ਨ ਕਿੱਥੋਂ ਆਈ ਤੁਹਾਡੇ 'ਚ? ਮੋਟੀਵੇਸ਼ਨ ਇੱਥੋਂ ਆਈ ਜੀ, ਮੈਂ ਮੋਟੀਵੇਟਡ ਨਹੀਂ ਸੀਗਾ, ਤੇ ਮੋਟੀਵੇਟਡ ਹੋਣ ਦੇ ਲਈ ਮੈਂ ਨਾ ਕਿਤਾਬਾਂ ਕਤੂਬਾਂ ਕਾਫੀ ਸੁਣਦਾ ਰਹਿੰਦਾ ਹੁੰਦਾ ਸੀ। ਓਕੇ। ਤੇ ਹੋਰ ਜਿਹੜੇ ਇਨਫਲੂਐਂਸਰ ਵਗੈਰਾ ਹੁੰਦੇ ਯੂਟਿਊਬ ਤੇ ਜਿਹੜੇ ਇਹਨਾਂ ਚੀਜ਼ਾਂ ਬਾਰੇ ਗੱਲਾਂ ਕਰਦੇ, ਮੈਂ ਉਹਨਾਂ ਨੂੰ ਦੇਖਦਾ ਹੁੰਦਾ ਸੀ, ਜ਼ਿਆਦਾਤਰ ਗੋਰੇ ਆ, ਇੰਗਲਿਸ਼ ਦੇ ਵਿੱਚ ਹੀ ਗੱਲਾਂ ਕਰਦੇ ਸੀ, ਤੇ ਉਹ ਗੱਲਾਂ ਉਹਨਾਂ ਦੀ ਮੈਨੂੰ ਵਧੀਆ ਬੜੀਆਂ ਲੱਗਦੀਆਂ ਸੀਗੀਆਂ, ਤੇ ਮੈਨੂੰ ਇਦਾਂ ਹੁੰਦਾ ਸੀ ਫਿਰ ਮਤਲਬ ਕਾਫੀ ਇੰਸਪਾਇਰਡ ਤੇ ਮੋਟੀਵੇਟ ਹੋ ਕੇ ਫਿਰ ਮੈਂ ਸੋਚਿਆ ਕਿ ਆਪਣਾ ਵੀ ਕੁਛ ਕਰਨਾ ਚਾਹੀਦਾ। ਫਿਰ ਆਪਾਂ ਐਟ ਦਾ ਟਾਈਮ ਟਰੱਕਿੰਗ ਕਰਦੇ ਸੀ, ਉਹ ਦੋ ਚੀਜ਼ਾਂ ਕਰ ਨਹੀਂ ਸਕਦੇ ਕਿ ਨਾਲੇ ਕੰਟੈਂਟ ਕ੍ਰੀਏਟ ਕਰੋ ਨਾਲੇ ਟਰੱਕ ਚਲਾਓ। ਫਿਰ ਮੈਂ ਇਦਾਂ ਸੋਚਿਆ ਕਿ ਟਰੱਕਿੰਗ ਦੇ ਵਿੱਚ ਹੀ ਸਾਰਾ ਕੁਛ ਰਲਾ ਮਿਲਾ ਦਿਓ, ਨਾਲੇ ਟਰੱਕਿੰਗ ਵਲੌਗ ਬਣਾਈ ਜਾਓ, ਨਾਲੇ ਉਦਾਂ ਦੀਆਂ ਗੱਲਾਂ ਬਾਤਾਂ ਜਿਹੜੀ ਉਹਦੇ ਵਿੱਚ ਕਰੀ ਜਾਓ, ਤੇ ਮੈਨੂੰ ਉਸ ਰਾਸਤਾ ਸਹੀ ਲੱਗਿਆ, ਉਹਦੇ ਲਈ ਮੈਂ ਯੂਟਿਊਬ ਚੈਨਲ ਬਣਾਇਆ ਸੀਗਾ। ਤੇ ਇਹਦਾ ਟਾਈਮ ਕਿੱਥੋਂ ਮਿਲਦਾ ਤੁਹਾਨੂੰ?
ਮੈਂ ਟਰੱਕ 'ਚ ਲੈਪਟਾਪ ਰੱਖਿਆ ਹੁੰਦਾ ਸੀ ਤੇ ਮੈਨੂੰ ਇਦਾਂ ਹੁੰਦਾ ਕਿ ਜਦੋਂ ਆਪਾਂ ਇੱਦਾਂ ਆਹ ਟਾਈਮ ਆਪਾਂ ਰਿਕਾਰਡਿੰਗ ਕਰ ਲਈ ਆਪਣੇ ਸਫ਼ਰ ਦੀ ਜਦੋਂ ਆਪਾਂ ਉੱਥੇ ਪਹੁੰਚ ਗਏ ਆਪਾਂ ਵੀਡੀਓ ਦੀ ਕੱਟ ਵੱਟ ਕਰਕੇ ਐਡੀਟਿੰਗ ਕਰ ਲਈ ਉਹਦੀ ਤੇ ਬਾਅਦ 'ਚੋਂ ਪੋਸਟ ਕਰਤੀ ਇਹ ਮੇਰਾ ਇਨੀਸ਼ੀਅਲ ਜਿਹੜੀ ਇਨੀਸ਼ੀਅਲ ਸੋਚ ਸੀ ਇਹ ਸੀ ਪਰ ਬਾਅਦ ਦੇ ਵਿੱਚ ਮੈਨੂੰ ਸ਼ੌਕ ਵੀ ਬਣ ਗਿਆ ਫਿਰ ਮੈਂ ਘਰੇ ਥੋੜ੍ਹਾ ਜਿਹਾ ਸੈਟਅਪ ਜਿਹਾ ਬਣਾ ਕੇ ਤੇ ਮੈਨੂੰ ਮਜ਼ਾ ਆਉਣ ਲੱਗ ਪਿਆ ਐਡੀਟਿੰਗ ਕਰਨ ਦਾ ਤੇ ਉਹ ਫਿਰ ਤਾਂ ਕਰਕੇ ਉਹ ਕਰਨਾ ਪੈਂਦਾ ਕਦੀ ਕਦੀ ਓਕੇ ਤੇ ਕੁਛ ਫਿਊਚਰ ਦਾ ਹੋਰ ਕੋਈ ਡਿਫਰੈਂਟ ਪਲਾਨ ਕੀਤਾ ਕਿ ਇਹਨੂੰ ਇਸ ਡਾਇਰੈਕਸ਼ਨ 'ਚ ਲੈ ਕੇ ਜਾਣਾ ਜਾਂ ਇਦਾਂ ਹੀ ਹਜੇ ਚੱਲੇਗਾ ਨਹੀਂ ਅਜੇ ਤਾਂ ਕੋਈ ਡਾਇਰੈਕਸ਼ਨ ਨਹੀਂ ਜਦੋਂ ਮੈਂ ਤੁਹਾਨੂੰ ਦੱਸਿਆ ਕਿ ਹੁਣ ਮੈਂ ਡਰਾਈਵ ਵੀ ਲੋਕਲੀ ਕਰਦਾ ਸੋ ਲੋਕਲ ਦੇ ਵਿੱਚ ਤੁਸੀਂ ਬਿਜ਼ੀ ਨਹੀਂ ਜ਼ਿਆਦਾ ਹੁੰਦੇ ਕਿ ਸਾਡੇ ਕੋਲ ਗੱਲਾਂ ਗੁੱਲਾਂ ਕਰਨ ਦਾ ਟਾਈਮ ਨਹੀਂ ਹੁੰਦਾ ਤੇ ਕਿਉਂਕਿ ਆਪਾਂ ਕਾਫੀ ਡਿਲੀਵਰੀਆਂ ਕਰਨੀਆਂ ਦਿਨ ਦੇ ਵਿੱਚ ਇਹ ਫਿਲਹਾਲ ਅੱਜ ਕੱਲ੍ਹ ਮੈਂ ਇਹ ਕਰ ਰਿਹਾ ਉਦਾਂ ਅੱਗੇ ਕਿੱਧਰ ਨੂੰ ਪਰਮਾਤਮਾ ਲੈ ਕੇ ਆਉਂਦਾ ਅਜੇ ਤਾਂ ਮੈਂ ਕੁਛ ਸੋਚਿਆ ਇਹਦੇ ਬਾਰੇ ਕੁਛ ਖਾਸ ਥੋੜ੍ਹਾ ਮੈਂ ਜਿੱਦਾਂ ਕਹਿੰਦਾ ਬ੍ਰੇਕ ਲੈ ਕੇ ਥੋੜ੍ਹਾ ਰਿਲੈਕਸ ਚੱਲ ਰਿਹਾ ਇਸ ਵੇਲੇ ਜਾਂ ਤੁਸੀਂ ਮੈਨੂੰ ਬੁਲਾ ਲਿਆ ਤਾਂ ਮੈਂ ਕਿਹਾ ਵਧੀਆ ਨਾਲੇ ਥੋੜ੍ਹੀ ਕੰਟੈਂਟ ਬਣ ਜੂਗੀ ਨਾਲੇ ਗੱਲਬਾਤ ਹੋ ਜੂਗੀ ਦੈਟਸ ਨਾਈਸ ਬਿਲਕੁਲ ਠੀਕ ਹੈ ਜੀ ਤੇ ਪ੍ਰਭਦੀਪ ਤੁਸੀਂ ਸਿਹਤ ਬਾਰੇ ਵੀ ਥੋੜ੍ਹਾ ਜਿਹਾ ਕਹਿ ਰਹੇ ਸੀਗੇ ਕਿ ਜਦੋਂ ਲੌਂਗ ਹਾਲ ਡਰਾਈਵ ਕਰਦੇ ਸੀਗੇ ਉਦੋਂ ਸਿਹਤ ਉੱਤੇ ਵੀ ਤੁਸੀਂ ਦੇਖਿਆ ਕਿ ਮਾੜੇ ਇਫੈਕਟ ਉਹਦੇ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਸੋ ਉਹਦੇ 'ਚ ਜਿਹੜੇ ਲੌਂਗ ਹਾਲ ਕਰਦੇ ਨੇ ਵਾਕੀ ਬਹੁਤ ਔਖੀ ਜੋਬ ਹੈਗੀ ਕਿ ਕਿੰਨੇ ਕਿੰਨੇ ਘੰਟੇ ਤੁਸੀਂ ਡਰਾਈਵ ਕਰਦੇ ਹੋ ਕਿੰਨੇ ਕਿੰਨੇ ਘੰਟੇ ਤੁਸੀਂ ਹਿਲਣਾ ਹੀ ਨਹੀਂ ਆਪਣੀ ਸੀਟ ਦੇ ਉੱਤੋਂ ਹੈ ਨਾ ਸੋ ਉਹਦੇ 'ਚ ਕਿਹੋ ਜਿਹੇ ਚੈਲੰਜਸ ਤੁਹਾਨੂੰ ਦੇਖਣ ਨੂੰ ਮਿਲਦੇ ਸੀ ਖਾਣ ਪੀਣ ਦਾ ਕਿਵੇਂ ਮੈਨੇਜ ਕਰਦੇ ਸੀਗੇ ਉਸ ਵੇਲੇ ਸੋ ਖਾਣ ਪੀਣ ਦਾ ਇੱਦਾਂ ਹੋ ਜਾਂਦਾ ਪਹਿਲਾਂ ਤਾਂ ਇਹ ਗੱਲ ਹੈ ਕਿ ਜਦੋਂ ਆਪਾਂ ਲੰਬੇ ਸਮੇਂ ਲਈ ਬਾਅਦ ਚੜ੍ਹਾਂ ਤੁਸੀਂ ਘਰੋਂ ਫਰੈਸ਼ ਫੂਡ ਲੈ ਜਾਓਗੇ ਪਰ ਫਰੈਸ਼ ਫੂਡ ਰਹਿੰਦਾ ਇੱਕ ਜਾਂ ਦੋ ਦਿਨ ਕਈ ਦਿਨ ਉਹ ਫਰੈਸ਼ ਨਹੀਂ ਹੁੰਦਾ ਨਹੀਂ ਹੁੰਦਾ ਤੇ ਦੂਜੀ ਗੱਲ ਇਹ ਕਿ ਜਿਹੜਾ ਬਾਹਰ ਦਾ ਫੂਡ ਆ ਉਹ ਤੁਸੀਂ ਇੰਨਾ ਹੈਲਦੀ ਨਹੀਂ ਮਿਲਦਾ ਕਿਤੋਂ ਬਹੁਤੀ ਜਿਹੜੀ ਸਿੱਧੀ ਸਿੱਧੀ ਗੱਲ ਹੈ ਉਦੋਂ ਚੈਲੰਜਸ ਕੀ ਕਿਉਂਕਿ ਆਪਾਂ ਸੋਚਿਆ ਹੀ ਨਹੀਂ ਕਦੀ ਇਹਨਾਂ ਗੱਲਾਂ ਹੁਣ ਮੈਂ ਗੱਲਾਂ ਕਰਦਾ ਇੱਥੇ ਬੈਠਾ ਤਾਂ ਇਹਨਾਂ ਗੱਲਾਂ ਕਰ ਰਿਹਾ ਪਰ ਪਹਿਲਾਂ ਆਪਾਂ ਗੱਲਾਂ ਸੋਚਦੇ ਨਹੀਂ ਸੀ ਬਾਹਰੋਂ ਉਰਾ ਪੂਰਾ ਖਾਂਦੇ ਰਹਿਣਾ ਕਦੀ ਸੋਚਣਾ ਹੀ ਨਹੀਂ ਖਿਆਲ ਹੀ ਨਹੀਂ ਕਰਨਾ ਰਾਈਟ ਉਦੋਂ ਦੇਖਦਾ ਵੀ ਨਹੀਂ ਆ ਮਨ ਲੱਗਦਾ ਕਿਉਂਕਿ ਆਪਾਂ ਇੰਨੇ ਯੰਗ ਹੁੰਦੇ ਹਾਂ ਕਿ ਖਾ ਵੀ ਲਿਆ ਤਾਂ ਠੀਕ ਹੈ ਮਤਲਬ ਚੱਲਦਾ ਕੰਮ ਉਦੋਂ ਆਪਣੇ ਆਪ ਨੂੰ ਇਨਵਿੰਸੀਬਲ ਲੱਗਦਾ ਹੁੰਦਾ ਸੀ ਮੈਂ ਕਿ ਮੈਨੂੰ ਕੀ ਹੋਣਾ ਇਨਡਿਸਟ੍ਰਕਟੇਬਲ ਪਰ ਫਿਰ ਸਮਝ ਲੱਗ ਗਈ ਛੇਤੀ ਕਿ ਨਹੀਂ ਇੱਦਾਂ ਨਹੀਂ ਹੁੰਦਾ ਸਰੀਰ ਖਿਲਰ ਲੱਗ ਪਿਆ ਥਕਾਵਟ ਛੇਤੀ ਹੋਣ ਲੱਗ ਪਈ ਡਾਕਟਰ ਤੋਂ ਗਿਆ ਕਾਫੀ ਚੀਜ਼ਾਂ ਜਿਹੜੀਆਂ ਸਹੀ ਨਹੀਂ ਆਈਆਂ ਮੈਨੂੰ ਸਮਝ ਲੱਗੀ ਕਿ ਅੱਛਾ ਕੰਮ ਖਰਾਬ ਹੋ ਜਾਂਦਾ ਓਕੇ ਉਸ ਤੋਂ ਬਾਅਦ ਤੁਸੀਂ ਸੋਚਿਆ ਕਿ ਚੇਂਜ ਕਰਨਾ ਹਾਂਜੀ ਫਿਰ ਮੈਂ ਸੋਚਿਆ ਕਿ ਚੇਂਜ ਕਰ ਦੂਜੀ ਗੱਲ ਇਹ ਸੀ ਮੈਨੂੰ ਜਿਮ ਦਾ ਸ਼ੌਂਕ ਹੁੰਦਾ ਸੀ ਟਰੱਕ ਚਲਾਉਣ ਤੋਂ ਪਹਿਲਾਂ ਹੀ ਉਹ ਟਰੈਕਿੰਗ ਕਰਕੇ ਮੇਰਾ ਉਹ ਛੁੱਟ ਗਿਆ ਸੀਗਾ ਤੇ ਉਹ ਮੈਨੂੰ ਥੋੜੀ ਜਿਹੀ ਉਹਦੀ ਲੱਗ ਗਈ ਸੀਗੀ ਯਾਰ ਆਹ ਇੱਕ ਚੀਜ਼ ਮਿਸਿੰਗ ਆ ਲਾਈਫ 'ਚੋਂ ਉਹਨੂੰ ਥੋੜ੍ਹਾ ਜਿਹਾ ਫਿਰ ਉਹਦਾ ਕਰਨ ਲਈ ਗੈਪ ਜਿਹਾ ਫਿਲ ਕਰਨ ਲਈ ਫਿਰ ਮੈਂ ਕਿਹਾ ਜੇ ਲੋਕਲ ਚੱਲਾਂਗੇ ਹੋਰ ਤਰੀਕੇ ਲੱਭ ਲਾਂਗੇ ਪੈਸੇ ਕਮਾਉਣ ਦੇ ਪਰ ਥੋੜ੍ਹਾ ਆਪਣਾ ਖਿਆਲ ਰੱਖੀਏ ਇਹ ਚੀਜ਼ ਜ਼ਰੂਰੀ ਆ ਰਾਈਟ ਸੋ ਇਨ ਦੇ ਐਂਡ ਪ੍ਰਭਦੀਪ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਾਂਗੀ ਕਿ ਬਹੁਤ ਸਾਰੀਆਂ ਕੁੜੀਆਂ ਵੀ ਆਪਣੀਆਂ ਪੰਜਾਬਣ ਵੀ ਹੈਗੀਆਂ ਨੇ ਕੁੜੀਆਂ ਜਿਹੜੀਆਂ ਜੁਆਇਨ ਕਰ ਰਹੀਆਂ ਨੇ ਇਸ ਇੰਡਸਟਰੀ ਨੂੰ ਐਂਡ ਉਹਨਾਂ ਦੇ ਨਾਲ ਕਾਫੀ ਕੁਝ ਕੁੜੀਆਂ ਦੇ ਨਾਲ ਮੇਰੀ ਇੰਟਰਵਿਊ ਵੀ ਹੋਈ ਹੈਗੀ ਹੈ ਸੋ ਤੁਹਾਡਾ ਕੀ ਕਹਿਣਾ ਇਸ ਚੀਜ਼ ਦੇ ਬਾਰੇ ਕਿ ਹਾਂ ਹੁਣ ਕੁੜੀਆਂ ਵੀ ਇਸ ਇੰਡਸਟਰੀ ਨੂੰ ਜੁਆਇਨ ਕਰ ਰਹੀਆਂ ਜਿਹੜੀਆਂ ਕਿਤੇ ਨਾ ਕਿਤੇ ਇੱਕ ਮੇਲ ਡੋਮੀਨੇਟਿੰਗ ਇੰਡਸਟਰੀ ਹੈਗੀ ਹੈ ਉਸ ਦੇ ਵਿੱਚ ਉਹਨਾਂ ਦੀ ਐਂਟਰੀ ਕੀ ਤੁਹਾਨੂੰ ਲੱਗਦਾ ਕਿ ਹਾਂਜੀ ਇਹ ਜੋਬ ਉਹਨਾਂ ਦੇ ਲਈ ਵੀ ਸੇਫ ਹੈਗੀ ਹੈ ਇਹ ਜੋਬ ਉਹਨਾਂ ਦੇ ਲਈ ਵੀ ਵਧੀਆ ਹੈਗੀ ਹੈ ਕੁੜੀਆਂ ਨੂੰ ਵੀ ਕਰ ਲੈਣੀ ਚਾਹੀਦੀ ਹੈ ਉਹ ਇੱਥੇ ਤਾਂ ਜੀ ਫਿਰ ਬੜੀ ਪੋਲੀਟੀਕਲ ਮੁੱਦੇ ਸ਼ੁਰੂ ਹੋ ਜਾਂਦੇ ਆ ਕਿਉਂਕਿ ਫਿਰ ਫੈਮਿਨਿਜ਼ਮ ਵਾਲੀ ਗੱਲ ਆ ਜਾਂਦੀ ਕਿ ਅੱਜ ਕੱਲ੍ਹ ਕੁੜੀਆਂ ਇੰਪਾਵਰਡ ਨੇ ਆ ਸਾਰਾ ਕੁਛ ਮੈਨੂੰ ਲੱਗਦਾ ਹੈ ਕਿ ਹਰੇਕ ਕੰਮ ਬੰਦਾ ਹਰ ਕੋਈ ਕਰ ਹੀ ਸਕਦਾ ਹੁੰਦਾ ਐਟ ਦ ਐਂਡ ਉਹਦੇ ਕਰ ਤਾਂ ਸਕਦੀ ਨੇ ਸਾਰੇ ਹਰੇ ਕੋਈ ਸਕਦਾ ਕਰ ਸਕਦੇ ਪਰ ਮੈਨੂੰ ਨੈਚੁਰਲ ਟੈਂਡੈਂਸੀ ਜਿੱਥੇ ਤੱਕ ਮੈਨੂੰ ਸਮਝ ਆ ਆਪਣੇ ਜੈਂਡਰਸ ਦੀ ਮਤਲਬ ਸਾਡੀ ਕੁੜੀਆਂ ਦੀ ਨੈਚੁਰਲ ਟੈਂਡੈਂਸੀ ਥੋੜੇ ਹੋਰ ਥੋੜੇ ਸੌਫਟਰ ਕੰਮ ਨੇ ਥੋੜੇ ਨਰਚਰਿੰਗ ਕਿ ਥੋੜੇ ਹੋਰ ਤਰ੍ਹਾਂ ਦੇ ਕੰਮ ਜਿੱਦਾਂ ਨਰਸਿੰਗ ਕਹਿ ਲਓ ਜਾਂ ਇੱਦਾਂ ਦੇ ਕੰਮ ਹੋ ਗਏ ਜ਼ਰੂਰ ਜਿੰਨਾਂ ਨੂੰ ਲੱਗਦਾ ਹੈ ਸਹੀ ਕਿ ਲੱਗਦਾ ਕਿ ਆਪਾਂ ਹੈਗੀਆਂ ਵਾਂ ਕਿ ਟਰੱਕਿੰਗ ਵਾਲੀਆਂ ਉਹ ਜ਼ਰੂਰ ਕਰੀ ਜਾਣ ਮੈਨੂੰ ਤਾਂ ਕੋਈ ਇਹਦੇ 'ਚ ਕੁਛ ਗਲਤ ਲੱਗਦਾ ਨਹੀਂ ਰਾਈਟ ਪਰ ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਜਦ ਤੱਕ ਫੈਮਿਲੀ ਨਹੀਂ ਹੈਗੀ ਤਦ ਤੱਕ ਆਈ ਫੀਲ ਇਟ ਸਟਿਲ ਓਕੇ ਬਟ ਵਾਂਸ ਯੂ ਹੈਵ ਅ ਫੈਮਿਲੀ ਉਦੋਂ ਆਈ ਥਿੰਕ ਬਹੁਤ ਸਾਰਿਆਂ ਨਾਲ ਇਹ ਵੀ ਲੱਗਦਾ ਹੋਣਾ ਕਿ ਹਾਂ ਉਦੋਂ ਕਿੱਦਾਂ ਮੈਨੇਜ ਕਰਾਂਗੇ ਕਿਉਂਕਿ ਜੇਕਰ ਘਰ ਦੇ ਵਿੱਚ ਬੱਚਾ ਹੈਗਾ ਤੁਸੀਂ ਉਹਨੂੰ ਨਾਲ ਕਿਵੇਂ ਖੜ ਸਕਦੇ ਹੈਗੇ ਹੋ ਸਾਰਾ ਟਾਈਮ ਕਿਉਂਕਿ ਘਰ ਦੇ ਵਿੱਚ ਇੱਕ ਬੰਦੇ ਦਾ ਹੋਣਾ ਜ਼ਰੂਰੀ ਹੁੰਦਾ ਹੈਗਾ ਸੋ ਬਟ ਜੇ ਔਨ ਦੀ ਅਦਰ ਹੈਂਡ ਮੈਨੂੰ ਲੱਗਦਾ ਕਿ ਜੇ ਹਸਬੈਂਡ ਸਪੋਰਟਿਵ ਹੈ ਉਹ ਕਹਿ ਰਿਹਾ ਕਿ ਹਾਂਜੀ ਆਈ ਲੁੱਕ ਆਫਟਰ ਦ ਕਿਡ ਐਂਡ ਯੂ ਗੋ ਡੂ ਦਿਸ ਜੋਬ ਫਿਰ ਇਟ ਸ਼ੁਡਨਟ ਬੀ ਅ ਪ੍ਰੋਬਲਮ ਐਸ ਵੈਲ ਬਿਲਕੁਲ ਜੀ ਬਿਲਕੁਲ ਹੁਣ ਡਾਇਨਾਮਿਕ ਚੇਂਜ ਹੁੰਦੇ ਆ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸਿਸਟਮ ਨੇ ਹੁਣ ਆਪਾਂ ਉਹ ਬਿਲਕੁਲ ਆਪਣੀ ਪੁਰਾਣੀ ਸੋਚ ਤਾਂ ਰੱਖ ਨਹੀਂ ਸਕਦੇ ਕਿ ਕੁੜੀਆਂ ਘਰੇ ਰਹਿੰਦੀਆਂ ਵਾ ਹੁਣ ਥੋੜਾ ਜਿਹਾ ਬਦਲਾਅ ਵੀ ਆ ਰਿਹਾ ਵਾ ਹਰੇ ਕੁਛ ਡਿਫਰੈਂਟ ਡਿਫਰੈਂਟ ਡਾਇਨਾਮਿਕ ਚੱਲਦੇ ਨੇ ਫੈਮਲੀ ਦੇ ਵਿੱਚ ਮੈਂ ਤਾਂ ਕਨਵੈਨਸ਼ਨਲ ਤਰੀਕੇ ਨਾਲ ਕਹੀ ਜਾਂਦਾ ਕਿ ਜੇ ਤੁਸੀਂ ਕਨਵੈਨਸ਼ਨਲ ਫੈਮਲੀ ਤੁਸੀਂ ਦੇਖਦੇ ਹੋ ਫਿਰ ਥੋੜਾ ਮੈਨੂੰ ਲੱਗਦਾ ਕਿ ਫਿਰ ਟ੍ਰਿਕੀ ਹੋ ਜਾਂਦਾ ਟ੍ਰਿਕੀ ਹੋ ਜਾਂਦਾ ਪਰ ਜੇਕਰ ਤੁਸੀਂ ਤੁਹਾਨੂੰ ਆਹ ਹੋ ਜਿੱਦਾਂ ਤੁਸੀਂ ਕਿਹਾ ਕਿ ਸਪੋਰਟਿਵ ਨੇ ਫੈਮਲੀ ਸਪੋਰਟਿਵ ਆ ਤੁਹਾਨੂੰ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡੇ ਲਈ ਵਧੀਆ ਆਫ ਕੋਰਸ ਵਾਈ ਨਾਟ ਜੀ ਠੀਕ ਹੈ ਸੋ ਇਸੇ ਦੇ ਨਾਲ ਜੀ ਹੁਣ ਆਪਾਂ ਇਸੇ ਇੰਟਰਵਿਊ ਨੂੰ ਇੱਥੇ ਹੀ ਰੈਪ ਅਪ ਕਰਾਂਗੇ ਐਂਡ ਥੈਂਕ ਯੂ ਸੋ ਵੈਰੀ ਮਚ ਪ੍ਰਭ
ਜੀ ਇੱਕ ਵਾਰੀ ਹਾਂਜੀ ਮਿੱਤਰੋਂ ਹੋ ਜਾਏ ਫਿਰ ਜਾਣ ਤੋਂ ਜਿਹੜਾ ਕੋਲ ਆਪਾਂ ਹਾਂਜੀ ਮਿੱਤਰ ਵਾਲਾ ਯਾ ਉਹ ਇਦਾਂ ਕੁਝ ਸ਼ੁਰੂ ਹੁੰਦਾ ਵੀਡੀਓ ਸ਼ੁਰੂ ਕਰੀ ਥੋੜੀ ਇਦਾਂ ਥੋੜਾ ਜਾਂ ਜੀ ਪਾਉਣੀ ਹੁੰਦੀ ਨਾ ਵੀਡੀਓ 'ਚ ਪੈਂਦੇ ਥੋੜਾ ਠੋਕੇ ਕਹੀਦਾ ਵੀ ਹਾਂਜੀ ਮਿੱਤਰੋ ਕੀ ਹਾਲ ਚਾਲ ਹੈ ਜੀ ਵੈਲਕਮ ਬੈਕ ਲਓ ਜੀ ਲੈ ਕੇ ਆਇਆ ਤੁਹਾਡੇ ਨਾਲ ਤੁਹਾਡੇ ਲਈ ਇੱਕ ਹੋਰ ਇੰਟਰਵਿਊ ਜੀ ਆਪਾਂ ਹੋ ਸਕਦਾ ਜੇ ਆਪਾਂ ਨੂੰ ਕਦੀ ਅੱਗੇ ਮੌਕਾ ਮਿਲਿਆ ਦੈਨ ਵੀ ਬਿਗਿਨ ਦ ਇੰਟਰਵਿਊ ਲਾਈਕ ਦੈਟ